जस्ट टीवी देख रहे हो तुसीं, मैं केपी सिंह टू द पॉइंट में तुहाडा सब दा स्वागत करदा। किसानां दे अंदोलन ते खूब सियासत हो रही है, इस सियासत दे विचाले सारे ने आपो अपने प्रोग्राम रख दिते है। श्रोमणी अकाली दल कह रहा कि वह तख्तां तों किसान मार्च शुरू करनगे। कैप्टन अमरिंदर सिंह कह रहे हैं कि विधानसभा सैशन सदना होवे, सुप्रीम कोर्ट तक जाना होवे, असीं तैयार बैठे हैं। भारतीय जनता पार्टी आपका प्रोग्राम चला रही है, वह कहिंदे असीं किसानां नूं फायदे समझावांगे, किसानां नूं गुमराह कर रही है सियासत। इस सब दे विचाले जिहड़ा ट्रैक्टर साड़िया उन ते वी सियासत हो रही है। आम आदमी पार्टी ग्राम सभा के जरिए मते पाउण की गल कह रही है। सारे ने अपने प्रोग्राम रख दिते हैं, पर किसानों ने अपना पक्का प्रोग्राम अगे रख दिता कि असी उद तिकर रुकांगे नहीं, ना चुकांगे नहीं, जो उद तिकर साड़ियां मंगा नहीं मनिया जांदियां। असी सवाल इको पुछांगे, किहड़े कैप्टन की मनन किसान? जिहड़ा सवाल इस चर्चा दे विच असीं रखिया, वड्डा सवाल ये तुहाडे अगे रख रहे हैं, खेती कानूनां ते किसानां दा कैप्टन बनन दी सियासी लड़ाई क्यों छिड़ी? क्योंकि सारे आपदे आप नूं किसानां दा कैप्टन बनन लई अगे कर रहे हैं, पेश कर रहे हैं। तो इस सवाल ते असीं चर्चा करांगे। पैनल साडा मौजूद हैगा, उहनां तुहाडा तारुफ करा रहे हैं। एस एस चन्नी भारतीय जनता पार्टी दे बुलारे है, नदीर सिंह आकड़ी श्रोमणी अकाली दल दे बुलारे है, तो हरदीप सिंह किंगरा कांग्रेस पार्टी दे बुलारे है। तिन्नां माणां दा बहुत स्वागत करदे हां ते सति श्री अकाल जी। सब तो पहला सवाल हरदीप सिंह किंगरा तुहानू करना चाहूँगा। हरदीप सिंह किंगरा, कैप्टन अमरिंदर सिंह नाल किसान जथेबंदियां दी बैठक हुई है, उस बैठक तो बाद किसान जथेबंदियां ने आपदा प्रोग्राम दस्या, तो कैप्टन अमरिंदर सिंह ने सरकार दा प्रोग्राम दस्या, हुण सुझाव भी मंग लिया। मेरे को हुणे प्रैस रिलीज़ भी तुहाडी आ गई है कि ये कानून बारे वकीलों ते किसान यूनियन के जथे जिहड़े नुमाइंदे है कि वह सुझाव देन। हरदीप सिंह किंगरा, किसान हजे भी आपदे आप नूं इस गलों नहीं समझा पा रहे क्योंकि सियासत का भरोसा कर। हरदीप सिंह किंगरा, मैं किसानों की गल कर रहा, सर किसानों को समझा सकते हैं असी? देखो के पी, सब तो पहला तो मैं ये बारे गल करांगा कि जिहड़े ये तिने कानून बने ने, जे इस भारत के संविधान की गल करिए, संविधान का जिहड़ा सत्तवां शड्यूल है, जिहड़ा संविधान के नाल अटैच्ड है, उहदे विच तीन लिस्टा ने, यूनियन लिस्ट, स्टेट लिस्ट, कॉन्करेंट लिस्ट। चन्नी साहब इस गल ते एग्री करनगे। स्टेट लिस्ट दे विच 14 नंबर की एंट्री जिहड़ी आ, उह एग्रीकल्चर की है। एग्रीकल्चर कॉन्करेंट लिस्ट के उत्ते भी है नहीं गा, छड्डो तुसीं यूनियन लिस्ट की गल। इस वास्ते एग्रीकल्चर के उत्ते जिहड़े कानून है, वह सिर्फ तो सिर्फ स्टेटां नूं अधिकार सीगा बनाउण दा। ते इसे तरह 28वीं जिहड़ी है उहदे ते एंट्री दे उत्ते, वह है मार्केट ते मेले। मार्केट ते मेले ये भी दोनों जिहड़े है स्टेटां दा अधिकार खेत्र सी। हुण तुसीं गल करो भी इहदे विच ऑर्डिनेंस क्यों जारी करना पिया केंद्र सरकार नूं? उन्होंने ऑर्डिनेंस जारी करके, जिवें आपां कहिंदे ना कोई थोड़ी जी टेस्ट कर लो गल, उन्होंने ऑर्डिनेंस जारी करके वेख्या भी रौला पैंदा कि नहीं पैंदा। अच्छा, उदों रौला नहीं पिया, ऑर्डिनेंस लाइटली ले लोगों ने। उन्होंने कहा भी लोगों की एक्सैप्टेंस है, किसानों की एक्सैप्टेंस है इन्हां ऑर्डिनेंसां नूं। यही गल अकाली दल नूं खा गई। जदों ऑर्डिनेंस जारी होए तां बीबी हरसिमरत कौर बादल एनडीटीवी ते बैठ के, सारे टेलीविजन ते बैठ के रौला पाउंदी रही कि इन्हां दे हक्क च। किंगरा साहब, किंगरा साहब, तुसीं सर सियासत कर लियो, इल्जाम भी ला लियो, सब कुछ कर लियो। जिहड़ा तुसीं जिक्र कीता ना यूनियन स्टेट दा सारा, वो सर मैं उस जिक्र नाल इतफाक रखता जिहड़ी गल तुसीं कही है। मेरा सवाल यह सी किंगरा साहब, मेरा सवाल सी किसानां नूं भरोसा दवा सकोगे कि नहीं तुसीं? मेरा सवाल तो यह सर। देखो, किसानां नूं भरोसा स्टेट गौरमेंट जे किसानां नूं भरोसा नहीं दवा सकती तां होर कौन दवाएगा? ठीक है, स्टेट गौरमेंट ने सारे पंजाब दे किसानां नूं, सारियां जथेबंदियां नूं मोढ़ा दिता है, आपदे मोढ़े लाया है। वह किसान वीर रो रहे ने, किसान वीर घबराए हुए ने, वह स्टेट गौरमेंट के मोढ़े से सिर रख के इस वेले उन्होंने आपदे आप नूं कहा कि किस कुछ ना कुछ करो। स्टेट गौरमेंट अज भी अपने अधिकार क्षेत्र के विच है। जे स्टेट गौरमेंट मंडीकरण एक्ट नूं, जां तुसीं देखो, पहली गल तां अश्योरेंस ऑफ प्राइस एक्ट है, इस एक्ट का नाम अश्योरेंस कि है, प्राइस की एग्रीमेंट की अश्योरेंस है। जे तुसीं इहदी 5 नंबर धारा वेखो इस एक्ट की, तो 5 नंबर धारा के विच एक लाइन ऐड करनी है, 5-1 दे विच, कि ये जिहड़े एग्रीमेंट होणगे उह मिनीमम सपोर्ट प्राइस से होणगे जिहड़ा केंद्र सरकार नियुक्त करती है। बस सारा कुछ रौला खत्म हो सकता है इस गल के उत्ते। बाकी जो तक मंडिया की गल है, जे मंडिया कोई स्टेट गौरमेंट कहती है, 2006 के विच बिहार ने APMC एक्ट जिहड़ा रिपील करता सीगा। जे कोई स्टेट गौरमेंट कितने एक्ट रिपील करना चाहती है तो स्टेटा नूं करन दिओ। स्टेटा तुहाडे नालों सियाणिया ने उही, देखो एक तो होर दसदा मैं, जदों मोदी जी गुजरात के मुख्यमंत्री सी, उन्हां दा व्यू पढ़ के देखो तुसीं, उन्हां दा व्यू सीगा
ਕਿ ਜਿਹੜਾ MSP ਹੈ ਉਹ ਤੋਂ ਥੱਲੇ ਕੋਈ ਐਗਰੀਮੈਂਟ ਨਹੀਂ ਹੋਣਾ ਚਾਹੀਦਾ ਪ੍ਰਾਈਵੇਟ ਪਾਰਟਨਰ ਦੇ ਨਾਲ। ਇਹ ਰਿਕਾਰਡ ਦੇ ਉੱਤੇ ਹੈ ਵਿਊ ਉਹਨਾਂ ਦਾ। ਠੀਕ ਠੀਕ ਹੈ ਸਰ, ਉਹਨਾਂ ਦਾ ਵਿਊ ਬਦਲ ਗਿਆ। ਹਰਸਿਮਰਤ ਕੋ ਬਾਦਲ ਦੀ ਵੀ ਇਹੀ ਸਟੇਟਮੈਂਟ ਹੈ। ਚਿੱਤਵੀ ਮੇਰੀ ਤੇ ਪੱਟਵੀ ਮੇਰੀ। ਠੀਕ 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 ਹੈ। ਚੰਨੀ ਸਾਹਿਬ, ਭਾਰਤੀ ਜਨਤਾ ਪਾਰਟੀ ਕਿਸਾਨਾਂ ਨੂੰ ਭਰੋਸਾ ਦਵਾ ਸਕਦੀ ਹੈ? ਮੇਰਾ ਪਹਿਲਾ ਸਵਾਲ ਇਹੀ ਹੈ ਸਰ, ਮੈਂ ਉਹੀ ਸਵਾਲ ਕਰ ਰਿਹਾ ਤੁਹਾਨੂੰ ਵੀ। ਬਿਲਕੁਲ ਦਵਾ ਸਕਦੀ ਹੈ, ਔਰ ਸਾਡੀ ਜਿਹੜੀ ਲੀਡਰਸ਼ਿਪ ਹੈ ਸਟੇਟ ਦੀ ਵੀ ਹੈ, ਸੈਂਟਰ ਦੀ ਵੀ ਹੈ। ਅਸੀਂ ਵਾਰ ਵਾਰ ਸਾਰੀਆਂ ਯੂਨੀਅਨ ਨਾਲ ਗੱਲ ਕੀਤੀ ਹੈ, ਕਿਹਾ ਕਿ ਤੁਸੀਂ ਆਪਾਂ ਸਾਨੂੰ ਆਪਣੇ ਖਦਸ਼ੇ ਦੱਸੋ, ਆਪਣੇ ਵਹਿਮ ਦੱਸੋ ਕੀ ਹੈਗੇ ਨੇ, ਉਹ ਕਿਸ ਤਰ੍ਹਾਂ ਉਹ ਐਡਰੈਸ ਹੋ ਸਕਦੇ ਨੇ। ਔਰ ਇਹ ਆਫਰ ਸਾਡੀ ਅਜੇ ਵੀ ਹੈਗੀ ਹੈ ਕਿ ਸਰ, ਕਿਸਾਨ ਯੂਨੀਅਨਾਂ ਨੇ, ਕਿਸਾਨ ਜਥੇਬੰਦੀਆਂ ਨੇ ਚੰਨੀ ਸਾਹਿਬ ਇਹ ਕਹਿਤਾ ਕਿ ਪੰਜਾਬ ਭਾਜਪਾ ਦਾ ਬਾਈਕਾਟ ਕਰੋ। ਤੁਸੀਂ ਕਹਿ ਰਹੇ ਹੋ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ, ਅਸੀਂ ਉਹਨਾਂ ਨੂੰ ਸੱਦਾ ਦੇ ਰਹੇ ਹਾਂ? ਦੇਖੋ, ਇਹ ਸੱਦਾ ਅਸੀਂ ਦਿੱਤਾ ਸੀਗਾ, ਸੱਦਾ ਸਾਡਾ ਹੁਣ ਵੀ ਹੈਗਾ। ਬਾਕੀ ਜਿਹੜਾ ਟਾਈਮ ਹੈ ਉਹ ਦੱਸੇਗਾ। ਇਹ ਜਿਸ ਤਰ੍ਹਾਂ ਹਰਦੀਪ ਜੀ ਕਹਿ ਰਹੇ ਨੇ ਕਿ ਜਿਹੜਾ ਇਹ ਲਾਅ ਗਲਤ ਹੈਗਾ, ਇਹ ਲਾਅ ਜਿਹੜਾ ਹੈਗਾ ਫੂਡ ਸਟਫ ਔਰ ਟ੍ਰੇਡ ਐਂਡ ਆਲ ਜਿਹੜਾ ਕੰਕਰੈਂਟ ਲਿਸਟ ਦੇ ਵਿੱਚ ਹੈ, ਜਿਹਦੇ ਤਹਿਤ ਲਾਅ ਬਣਿਆ। ਪਰ ਬਾਕੀ ਹੁਣ ਤਾਂ ਇਹਨਾਂ ਨੇ ਫੈਸਲੇ ਕਰ ਲਿਆ, ਵੈਸੇ ਇਹਨੂੰ ਸੁਪਰੀਮ ਕੋਰਟ ਚੈਲੇਂਜ ਕਰਨਾ। ਜੇ ਸੁਪਰੀਮ ਕੋਰਟ ਨੂੰ ਲੱਗੂਗਾ ਵੀ ਅਨਕੰਸਟੀਟਿਊਸ਼ਨਲ ਲਾਅ ਪਾਸ ਹੈ, ਤਾਂ ਸੈਟ ਸਾਈਡ ਕਰ ਦੇਗੀ, ਉਹ ਕੋਈ ਗੱਲ ਨਹੀਂ ਹੈਗੀ। ਪਰ ਗੱਲ ਇਹ ਹੈਗੀ ਹੈ ਕਿ ਜੇ ਅਸੀਂ ਕਾਂਗਰਸ ਨੂੰ, ਜੇ ਇਹਨਾਂ ਦੀ ਜਿਹੜੀ ਨੈਸ਼ਨਲ ਲੈਵਲ ਦੀ ਪਾਰਟੀ ਹੈ ਉਹ 2003 ਦਾ ਮੈਨੀਫੈਸਟੋ ਦਿਖਾ ਦਈਏ, ਜਾਂ 2019 ਦਾ ਦਿਖਾ ਦਈਏ, 14 ਦਾ ਦਿਖਾ ਦਈਏ, 2013 ਦਾ ਦਿਖਾ ਦਈਏ, ਜਿਹੜੀਆਂ ਵੀ ਵਾਇਰਲ ਹੋ ਰਹੀਆਂ ਨੇ ਵੀਡੀਓਸ, ਜ਼ਿਕਰ ਕਰਦੇ ਹਾਂ ਆਪਾਂ ਸਰ, ਮੈਨੀਫੈਸਟੋ ਦੇ ਬਿਹਾਫ ਤੇ ਇਹਨਾਂ ਤੇ ਇਲਜ਼ਾਮ ਲਾ ਕੇ ਤੁਸੀਂ ਆਪਦੇ ਆਪ ਨੂੰ ਬਰੀ ਕਰ ਲਓਗੇ ਚੰਨੀ ਸਾਹਿਬ? ਤੁਸੀਂ ਇਹ ਸਰ ਕਾਨੂੰਨ ਬਣਾਇਆ, ਇਹਦੇ ਜਵਾਬ ਦੇ ਤੁਸੀਂ ਹੋ ਕਿ UPA ਸਰ? ਦੇਖੋ, ਇਹ ਮੰਨ ਲਓ ਅਸੀਂ ਸਕੂਨ ਜਿਹੜਾ ਕਾਨੂੰਨ ਬਣਾਇਆ ਹੈਗਾ ਉਹਨੂੰ ਅਸੀਂ ਫੁੱਲੀ ਓਨ ਕਰਦੇ ਹਾਂ, ਔਰ ਕਾਨੂੰਨ ਤੋਂ ਭੱਜ ਨਹੀਂ ਰਹੇ। ਬਸ ਸਰ ਓਨ ਕਰੋ ਨਾ, ਆਪਾਂ ਉਹਨਾਂ ਤੇ ਪਾ ਕੇ ਆਪਦਾ ਪੱਲਾ ਕਿਉਂ ਛੁਡਾਉਣੇ ਪਿਆ ਚੰਨੀ ਸਾਹਿਬ? ਗੱਲ ਕਰਨੀ ਚਾਹਣਾ ਹੈ, ਇਹ ਥੋੜਾ ਜਿਹਾ ਜਿਹੜਾ ਇਹਦੀ ਟਾਈਮਿੰਗ ਹੈ ਉਹ ਥੋੜੀ ਜਿਹੀ ਅਨਫਾਰਚੂਨੇਟ ਹੋ ਗਈ, ਕਿਉਂਕਿ ਸਰਕਾਰ ਜਿਹੜੇ ਕਿਸਾਨ ਸੀ ਉਹ ਥੋੜੇ ਇਕੱਠੇ ਹੋ ਗਏ, ਉਹਦੇ ਨਾਲ ਜਿਹੜੇ ਸਾਡੇ ਆਪਦੇ ਘੁਟਾਲੇ ਸੀ, ਹੋਰ ਸੀ, ਸਰਕਾਰ ਦਾ ਫੇਲਰ ਸੀਗਾ ਪੰਜਾਬ ਸਰਕਾਰ ਦਾ ਖਾਸ ਕਰਕੇ, ਉਹਨਾਂ ਨੂੰ ਢੱਕਣ ਵਾਸਤੇ ਅਸੀਂ ਉਹਨਾਂ ਦੇ ਨਾਲ ਖੜ ਗਏ ਸੀ। ਮੈਂ ਤੁਹਾਡੀ ਇਸ ਗੱਲ ਨਾਲ ਇਤਫਾਕ ਰੱਖਦਾ, ਜਿਹੜੀ ਗੱਲ ਤੁਸੀਂ ਕਹੀ ਹੈ ਚੰਨੀ ਸਾਹਿਬ, ਤੁਸੀਂ 2017 ਦਾ ਕਾਂਗਰਸ ਦਾ ਮੈਨੀਫੈਸਟੋ ਦੇਖ ਲਓ, ਜਿਹਦੇ ਵਿੱਚ ਇਹਨੇ ਲਿਖਿਆ ਕਿ ਮੇਜ਼ ਨੂੰ ਅਸੀਂ ਕੰਪਨਸੇਟ ਕਰਾਂਗੇ ਜੇ ਡੈਫਿਸਿਟ ਤੇ ਖਰੀਦ ਹੋਏਗੀ। ਉਹ ਪੇਜ ਨੰਬਰ 36 ਹੈ ਔਰ ਆਈਟਮ ਨੰਬਰ ਹੈਗੀ ਹੈ 10। ਔਰ ਜਿੱਥੋਂ ਤੱਕ ਚਲੋ ਮੈਂ ਜ਼ਿਆਦਾ ਕਹਿਣਾ ਚਾਹੁੰਦਾ, ਅਕਾਲੀ ਦਲ ਦਾ ਇਹ ਹੁਣ ਤੱਕ ਤਾਂ ਕਹਿੰਦੇ ਰਹੇ, ਵੱਡੇ ਬਾਲ ਸਾਹਿਬ ਵੀ ਕਹਿੰਦੇ ਰਹੇ ਵੀ ਲਾਈਵ ਕਰਕੇ ਵੀ ਇਹ ਬਹੁਤ ਵਧੀਆ ਨੇ। ਕੈਪਟਨ ਸਰਕਾਰ ਆਪਦੇ ਜਿਹੜੇ ਕਾਰਨਾਮੇ ਉਹਨੂੰ ਛੁਪਾਉਣ ਵਿੱਚ ਲੱਗ ਗਈ ਆ ਚੰਨੀ ਸਾਹਿਬ, ਇਹ ਠੀਕ ਹੈ, ਸਿਆਸੀ ਇਲਜ਼ਾਮ ਤਰਾਸ਼ੀ ਹੈਗੀ ਹੈ ਤੁਹਾਡੀ, ਇਹਦੇ ਵਿੱਚ ਕੁਝ ਦਮ ਵੀ ਹੈਗਾ ਕਿ ਟਾਈਮਿੰਗ ਤੁਹਾਡੇ ਤੋਂ ਗਲਤ ਹੋ ਗਈ, ਪਰ ਇੱਕ ਗੱਲ ਮੈਂ ਇਤਫਾਕ ਰੱਖਦਾ ਤੁਹਾਡੀ ਗੱਲ, ਤੁਸੀਂ ਟਾਈਮਿੰਗ ਦੀ ਗੱਲ ਕੀਤੀ ਨਾ ਸਰ, ਇਹ ਪੈਂਡੈਮਿਕ ਦੇ ਦੌਰ ਵਿੱਚ ਤੁਸੀਂ ਲਿਆਏ ਹੋ, ਤੁਸੀਂ ਇਹਨੂੰ ਵੀ ਅਸੈਪਟ ਕਰਦੇ ਹੋ ਕਿ ਇਸ ਦੌਰ ਵਿੱਚ ਸਾਨੂੰ ਨਹੀਂ ਲਿਆਉਣਾ ਚਾਹੀਦਾ ਸੀਗਾ? ਨਹੀਂ, ਮੈਂ ਉਸ ਤਰ੍ਹਾਂ ਨਹੀਂ ਕਹਿ ਰਿਹਾ, ਨਾਟ ਫਰੋਮ ਦੈਟ ਪੁਆਇੰਟ ਆਫ ਵਿਊ। ਮੈਂ ਕਹਿ ਰਿਹਾ ਕਿ ਜਦੋਂ ਇਹ ਲਾਗੂ ਹੋਏ ਉਦੋਂ ਇੱਥੇ ਇਹ ਬਹੁਤ ਘਟਾਲੇ ਹੋ ਚੁੱਕੇ ਸੀਗੇ, ਜਿਨ੍ਹਾਂ ਦੇ ਇਹਨਾਂ ਸਾਡੇ ਜ਼ਿੰਮੇਦਾਰ ਕਿਸਾਨ ਭਰਾ ਇਕੱਠੇ ਹੋ ਗਏ ਔਰ ਇਹਨਾਂ ਨੂੰ ਇੱਕ ਸ਼ੈਲਟਰ ਮਿਲ ਗਿਆ ਵੀ ਇਹਦੇ ਨਾਲ, ਕਿਉਂਕਿ ਹਰੇਕ ਜਿਹੜਾ ਮੀਡੀਆ ਹੈਗਾ ਉਹਨੂੰ ਟੌਪ ਦੀ ਸਟੋਰੀ ਚਾਹੀਦੀ ਹੈ, ਦੂਜੀਆਂ ਸਟੋਰੀਆਂ ਸੈਕਿੰਡ ਪੇਜ, ਥਰਡ ਪੇਜ, ਲਾਸਟ ਪੇਜ 'ਤੇ ਚਲੀਆਂ ਜਾਂਦੀਆਂ। ਚਲੋ ਸਰ, ਨੈਸ਼ਨਲ ਮੀਡੀਆ ਤਾਂ ਜਾ ਨਹੀਂ ਰਹੀ ਸਟੋਰੀ, ਇਹ ਕਿ ਜਾ ਰਹੀ ਹੈ? ਨੈਸ਼ਨਲ ਮੀਡੀਆ ਤੇ ਵੀ ਜਾ ਰਹੀ ਹੈ, ਕਿਉਂ ਨਹੀਂ ਜਾ ਰਹੀ? ਠੀਕ ਹੈ ਸਰ, ਇੱਕ ਛੋਟਾ ਬ੍ਰੇਕ ਲਊਂਗਾ। ਠੀਕ ਹੈ ਸਰ, ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਬਹੁਤ ਠਰਮੇ ਵਾਲੇ ਸਵਾਲ ਹੋਣਗੇ, ਕੋਸ਼ਿਸ਼ ਕਰੂੰਗਾ ਕਿ ਹਰ ਸਵਾਲ ਦਾ ਜਵਾਬ ਮਿਲੇ। ਕਿਹੜੇ ਕੈਪਟਨ ਦੀ ਮੰਨਣ ਕਿਸਾਨ? ਸਾਰੇ ਕਹਿੰਦੇ ਆ ਕਿ ਅਸੀਂ ਕਿਸਾਨਾਂ ਦੀ ਅਗਵਾਈ ਕਰਨ ਲਈ ਤਿਆਰ ਹੈਗੇ ਹਾਂ, ਪਰ ਕੋਈ ਇਹ ਕਿਉਂ ਨਹੀਂ ਕਹਿੰਦਾ ਕਿ ਅਸੀਂ ਕਿਸਾਨਾਂ ਦੀ ਅਗਵਾਈ ਥੱਲੇ ਲੜਾਈ ਲੜਨ ਲਈ ਤਿਆਰ ਹੈਗੇ ਹਾਂ? ਇਹ ਸ਼ਬਦ ਕਹਿਣੇ ਬੜੇ ਔਖੇ ਆ, ਕਿਉਂਕਿ ਸਾਰੇ ਆਪਦੇ ਆਪਦੇ ਸਿਆਸੀ ਝੰਡੇ ਚੱਕੇ ਫਿਰਦੇ ਆ, ਝੰਡੇ ਅਤੇ ਏਜੰਡੇ ਸਾਰਿਆਂ ਦੇ ਸਾਫ਼ ਹੋਣਗੇ। ਬ੍ਰੇਕ ਤੋਂ ਬਾਅਦ ਵਾਪਸ ਆ ਰਹੇ ਹਾਂ। ਵੱਡਾ ਸਵਾਲ ਸੀ ਇਹ ਪੁੱਛ ਰਹੇ ਹਾਂ, ਖੇਤੀ ਕਾਨੂੰਨਾਂ ਅਤੇ ਕਿਸਾਨਾਂ ਦਾ ਕੈਪਟਨ ਬੰਦੀ ਸਿਆਸੀ ਲੜਾਈ ਕਿਉਂ ਛੁੜੀ? ਨਜ਼ਰ ਸਿੰਘ ਅਕੜੀ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਖਰਾ ਪ੍ਰੋਗਰਾਮ ਹੈ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਖਰਾ ਏਜੰਡਾ ਹੈ, ਨਾ ਤੁਸੀਂ ਹਜੇ ਤੀਕਰ ਕਿਸਾਨਾਂ ਨੂੰ ਸਮਝਾ ਸਕੇ ਹੋ, ਇੰਨਾ ਕੁਛ ਤੁਸੀਂ ਕਰਕੇ ਦੇਖ ਲਿਆ,
ਤੁਹਾਨੂੰ ਅਜੇ ਵੀ ਕਿਸਾਨ ਜਥੇਬੰਦੀਆਂ ਵੀ ਡਰਾਮਾ ਸਮਝ ਰਹੀਆਂ ਤੇ ਤੁਹਾਡੇ ਵਿਰੋਧੀ ਧਿਰਾਂ ਨੇ ਤਾਂ ਸਮਝਨੇ ਸਮਝਣ ਨਰਦੀਪ ਸਿੰਘ ਆਖੜੀ ਤੁਸੀਂ ਕਿਸਾਨਾਂ ਦਾ ਭਰੋਸਾ ਕਿਵੇਂ ਜਿੱਤੋਗੇ ਸਰ ਕੇਪੀ ਜੀ ਇਸ ਤੋਂ ਵੱਡਾ ਸਬੂਤ ਕੀ ਹੋ ਸਕਦਾ ਹੈ ਕਿ ਕੌਣ ਹਮਦਰਦ ਹੈ ਕਿਸਾਨਾਂ ਦਾ ਤੇ ਕੌਣ ਦੋਖੀ ਹੈ ਜਿਹੜੀ ਕਿੰਗਰਾ ਸਾਹਿਬ ਨੇ ਗੱਲ ਕਹੀ ਹੈ ਉਹਨਾਂ ਨੇ ਸੰਵਿਧਾਨ ਦੀਆਂ ਮੱਦਾਂ ਵੀ ਪੜ੍ਹ ਕੇ ਸੁਣਾਤੀਆਂ ਕਲੌਜ ਵੀ ਦੱਸਦੇ ਪਰ ਕਿੰਗਰਾ ਸਾਹਿਬ ਦੱਸਣ ਨਾ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਦੇ ਨਾਲ ਗੱਠਜੋੜ ਕੀਤਾ ਕੀ ਕਿਸ ਪਾਰਟੀ ਦਾ ਉਹ ਅਕਾਲੀ ਦਲ ਦਾ ਕਿ ਕਾਂਗਰਸ ਦਾ ਦੂਜੀ ਗੱਲ ਉੱਥੇ ਉਹਨਾਂ ਨੇ ਐਕਸੈਪਟ ਕਰ ਲਿਆ ਇਹਨੂੰ ਤਿੰਨੇ ਆਰਡੀਨੈਂਸ ਬਿੱਲਾਂ ਨੂੰ ਉਸ ਸਟੇਟ ਦੀ ਸਰਕਾਰ ਨੇ ਐਕਸੈਪਟ ਕਰ ਲਿਆ ਕੇਂਦਰ ਨੇ ਜੋ ਪਾਸ ਕੀਤਾ ਦੂਜੀ ਗੱਲ ਜਿਹੜੀ ਐਸ ਐਸ ਚੰਨੀ ਜੀ ਵਾਰ ਵਾਰ ਕਹਿ ਰਿਹਾ ਕਿ ਕੁਛ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਚੰਨੀ ਸਾਹਿਬ ਅੱਖ ਖੋਲੋ ਆਪਣੀ ਐਨਕ ਤਾਰੋ ਦੇਖੋ ਪੰਜਾਬ ਦੀ ਫਿਜ਼ਾ ਦੇ ਵਿੱਚ ਕੁਛ ਇਕੱਲੀਆਂ ਕਿਸਾਨ ਜਥੀਆਂ ਇਕੱਠੀਆਂ ਨਹੀਂ ਹੋਈਆਂ ਉਹਦੇ ਨਾਲ ਨੌਜਵਾਨ ਵਰਗ ਇਕੱਠਾ ਹੋ ਗਿਆ ਮੇਰੀ ਗੱਲ ਸੁਣ ਲਓ ਬਾਅਦ 'ਚ ਬੋਲ ਲਿਓ ਨੌਜਵਾਨ ਟੋਟਲੀ ਨੌਜਵਾਨ ਸੜਕਾਂ 'ਤੇ ਹੈ ਕਿਰਤੀ ਸੜਕਾਂ 'ਤੇ ਹੈ ਆੜ੍ਹਤੀ ਸੜਕਾਂ 'ਤੇ ਹੈ ਮਜ਼ਦੂਰ ਸੜਕਾਂ 'ਤੇ ਹੈ ਕਿਸਾਨ ਸੜਕਾਂ 'ਤੇ ਹੈ ਤੁਹਾਡੀ ਪਾਰਟੀ ਨੂੰ ਛੱਡ ਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਸੜਕਾਂ 'ਤੇ ਹੈ ਅਤੇ ਤੁਹਾਨੂੰ ਕੁਛ ਕਿਸਾਨ ਜਥੇਬੰਦੀਆਂ ਦਿਖ ਰਹੀਆਂ ਮਾਫ਼ ਕਰਨਾ ਕਹਿਣਾ ਪਏਗਾ ਕਿ ਤੁਹਾਡੀ ਨਜ਼ਰੀਆ ਅਤੇ ਤੁਹਾਡੀ ਨਜ਼ਰ ਦੇ ਵਿੱਚ ਫਰਕ ਪੈ ਗਿਆ ਆਕੜੀ ਸਾਹਿਬ ਆਕੜੀ ਸਾਹਿਬ ਆਕੜੀ ਸਾਹਿਬ ਇੱਕ ਮਿੰਟ ਸਰ ਸੁਣ ਲਿਆ ਕਰੋ ਇੱਦਾਂ ਨਾ ਕਰਿਆ ਕਰੋ ਆਕੜੀ ਸਾਹਿਬ ਮੈਂ ਸਵਾਲ ਤੁਹਾਨੂੰ ਕਰਦਾ ਸਰ ਤੁਸੀਂ ਦੂਜਿਆਂ ਨੂੰ ਸਵਾਲ ਕਰਨ ਲੱਗ ਪੈਂਦੇ ਹੋ ਮੇਰੇ ਸਵਾਲ ਦਾ ਜਵਾਬ ਤਾਂ ਦੇ ਦਿਓ ਇੱਕ ਮਿੰਟ ਪਲੀਜ਼ ਸਰ ਇੱਦਾਂ ਨਾ ਕਰੋ ਆਕੜੀ ਸਾਹਿਬ ਇੱਦਾਂ ਨਾ ਕਰੋ ਇੱਦਾਂ ਮੈਂ ਡਿਬੇਟਿੰਗ ਚੱਲਣ ਦੇਣੀ ਨਾ ਸਰ ਇੱਦਾਂ ਨਾ ਕਰੋ ਓਕੇ ਟੂ ਦਾ ਪੁਆਇੰਟ ਹੈ ਪ੍ਰੋਗਰਾਮ ਟੂ ਦਾ ਪੁਆਇੰਟ ਹੀ ਜਵਾਬ ਦੇਣਾ ਪੈਣਾ ਆਕੜੀ ਸਾਹਿਬ ਮੈਂ ਤੁਹਾਨੂੰ ਸਿੱਧਾ ਸਵਾਲ ਕਰ ਰਿਹਾ ਕਿ ਤੁਸੀਂ ਕਿਸਾਨ ਜਥੇਬੰਦੀਆਂ ਨੂੰ ਭਰੋਸੇ ਵਿੱਚ ਕਿਉਂ ਨਹੀਂ ਲੈ ਸਕੇ ਸਰ ਮੇਰਾ ਸਵਾਲ ਤਾਂ ਇਹ ਹੈ ਅੱਜ ਵੀ ਉਹੀ ਕਾਇਮ ਹੈ ਸਰ ਇੰਨਾ ਕੋਈ ਤੁਸੀਂ ਕਰਕੇ ਦੇਖ ਲਿਆ ਆਕੜੀ ਸਾਹਿਬ ਉਸ ਦੇ ਬਾਵਜੂਦ ਕਿਸਾਨ ਜਥੇਬੰਦੀ ਇਹ ਕਹਿਣ ਨੂੰ ਤਿਆਰ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨ ਤੈਸੀ ਹੈ ਇਹਦਾ ਮਤਲਬ ਕੀ ਸਮਝਿਆ ਸਰ ਦੇਖੋ ਕੇਪੀ ਜੀ ਗੱਲ ਇਹ ਹੈ ਜਿਹੜੀ ਭਾਰਤੀ ਕਿਸਾਨ ਯੂਨੀਅਨ ਦੀਆਂ ਵੱਖ ਵੱਖ ਜਥੇਬੰਦੀਆਂ ਉਹ ਹੁਣ 31 ਕਿਸਾਨ ਯੂਨੀਅਨ ਦੀ ਗੱਲ ਹੈ ਜਿੱਦਣ ਸਾਹ ਪ੍ਰਕਾਸ਼ ਸਿੰਘ ਬਾਦਲ ਦੇ ਗ੍ਰਹਿ ਬਾਦਲ ਪਿੰਡ ਵਿਖੇ ਧਰਨਾ ਦਿੱਤਾ ਕਿਸਾਨ ਜਥੇਬੰਦੀਆਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਮਿਲਣ ਗਈਆਂ ਉਦੋਂ ਪਾਰਟੀ ਪ੍ਰਧਾਨ ਦੀ ਮੀਟਿੰਗ ਹੋਈ ਤੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਤੁਸੀਂ ਅੱਗੇ ਚਲੋ ਅਸੀਂ ਤੁਹਾਡੇ ਪਿੱਛੇ ਚੱਲਣ ਨੂੰ ਤਿਆਰ ਹੈ ਤੇ ਮੁੱਦਾ ਇਹ ਨਹੀਂ ਹੈ ਕਿ ਅਸੀਂ ਉਹਨਾਂ ਤੇ ਸਾਨ ਕਰ ਰਹੇ ਹਾਂ ਸਾਡੀ ਮੋਰਲ ਸਰ ਅੱਜ ਦੀ ਤਰੀਕ ਵਿੱਚ ਆਕੜੀ ਸਾਹਿਬ ਅੱਜ ਦੀ ਤਰੀਕ ਵਿੱਚ ਆਕੜੀ ਸਾਹਿਬ ਅੱਜ ਦੀ ਤਰੀਕ ਵਿੱਚ ਇੱਕ ਵੀ ਕਿਸਾਨ ਜਥੇਬੰਦੀ ਹੈਗੀ ਜਿਹੜੀ ਕਹਿ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਕਿਸਾਨ ਤੈਸ਼ੀ ਹੈ ਸਰ ਮੈਨੂੰ ਦੱਸ ਦਿਓ ਪਲੀਜ਼ ਦੇਖੋ ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਲਈ ਜੇ ਕੇਪੀ ਜੀ ਇਹ ਵੀ ਮਤਲਬ ਕਿਸਾਨ ਯੂਨੀਅਨਾਂ ਦੇ ਕੋਈ ਨੁਮਾਇੰਦੇ ਇਹ ਗੱਲ ਕਹਿਣ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦੇ ਕੇ ਗਲਤੀ ਕੀਤੀ ਹੈ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ ਨਹੀਂ ਉਹ ਗਲਤੀ ਨਹੀਂ ਕਹਿ ਰਹੇ ਸਰ ਉਹ ਗਲਤੀ ਨਹੀਂ ਕਹਿ ਰਹੇ ਇਦਾਂ ਨਾ ਕਰੋ ਕਿਸਾਨ ਜਥੇਬੰਦੀ ਨੂੰ ਇਦਾਂ ਨਾ ਭੰਡਿਆ ਕਰੋ ਉਹ ਕਹਿ ਰਹੇ ਆ ਉਹ ਕਹਿ ਰਹੇ ਆ ਦੇਰ ਕਰਤੀ ਆਕੜੀ ਸਾਹਿਬ ਉਹ ਕਹਿ ਰਹੇ ਦੇਰ ਕਰਤੀ ਅਕਾਲੀ ਦਲ ਕਦੇ ਵੀ ਕਿਸਾਨਾਂ ਨੂੰ ਮਰਦਾ ਨਹੀਂ ਦੇਖ ਸਕਦਾ ਜਿਹੜੀ ਗੱਲ ਸਾਡੀ ਅਕਾਲੀ ਦਲ ਨੂੰ ਟਾਰਗੇਟ ਕਰ ਰਹੇ ਹੈ ਜਿਵੇਂ ਚੰਨੀ ਸਾਹਿਬ ਨੇ ਕਿਹਾ ਜਾਂ ਕਿੰਗਰਾ ਸਾਹਿਬ ਵੀ ਕਹਿੰਦੇ ਆ ਜਾਂ ਇਹਨਾਂ ਦੀ ਪਾਰਟੀ ਕਹਿੰਦੀ ਹੈ ਤੁਸੀਂ ਦੱਸ ਦਿਓ ਕੈਪਟਨ ਕੌਣ ਬਣ ਰਿਹਾ ਅੱਜ 31 ਕਿਸਾਨ ਯੂਨੀਅਨ ਨੂੰ ਸੱਦਿਆ ਗਿਆ ਪੰਜਾਬ ਸਰਕਾਰ ਵੱਲੋਂ ਤੇ ਉੱਥੇ ਕੀ ਕੀਤਾ ਜਨਰਲ ਇਜਲਾਸ ਦੀ ਉਹਨਾਂ ਨੇ ਵਿਸ਼ੇਸ਼ ਸਦਨ ਦੀ ਗੱਲ ਕੀਤੀ ਸੀ ਕਿਸਾਨ ਯੂਨੀਅਨਾਂ ਨੇ ਉਹ ਲੋਲੀਪੋਪ ਦੇ ਕੇ ਉਹਨਾਂ ਨੂੰ ਵਾਪਸ ਕਰ ਦਿੱਤਾ ਗਿਆ ਠੀਕ ਠੀਕ ਹੈ ਤੁਸੀਂ ਕਹਿ ਰਹੇ ਹੋ ਕਿਸਾਨ ਨੂੰ ਮਰਦਾ ਨਹੀਂ ਦੇ ਸਕਦਾ ਅਕਾਲੀ ਦਲ ਸਰ ਬਾਦਲਾਂ ਦੇ ਘਰ ਦੇ ਬਾਹਰ ਕਿਸਾਨ ਮਰਿਆ ਸਰ ਨਾ ਭੁੱਲਿਆ ਕਰੋ ਉਸ ਕਿਸਾਨ ਨੂੰ ਹਾਂ ਹਰਦੀਪ ਸਿੰਘ ਕਿੰਗਰਾ ਸਰ ਕਾਂਗਰਸ ਅਕਾਲੀ ਦਲ ਕਹਿ ਰਹੀ ਹੈ ਕਾਂਗਰਸ ਲੋਲੀਪੋਪ ਦੇ ਰਹੀ ਹੈ ਕਿਸਾਨਾਂ ਨੂੰ ਬਿਲਕੁਲ ਨਹੀਂ ਕਾਂਗਰਸ ਦੇ ਵਿੱਚ ਇਸ ਵੇਲੇ ਮੈਰਾਥਨ ਮੀਟਿੰਗਸ ਚੱਲੀਆਂ ਹੋਈਆਂ ਇਸ ਇਸ਼ੂ ਦੇ ਉੱਤੇ ਕੋਈ ਨਾ ਕੋਈ ਕੋਰਸ ਆਫ ਐਕਸ਼ਨ ਜਾਂ ਮਲਟੀਪਲ ਕੋਰਸ ਆਫ ਐਕਸ਼ਨ ਸ਼ੁਰੂ ਕਰਨ ਵਾਸਤੇ ਮਲਟੀਪਲ ਕੋਰਸ ਆਫ ਐਕਸ਼ਨ ਦੇ ਵਿੱਚ ਭਾਰਤ ਦੀ ਸੁਪਰੀਮ ਕੋਰਟ ਦੇ ਵਿੱਚ ਚੈਲੇਂਜ ਕਰਨਾ ਵੀ ਆਉਂਦਾ ਹੈ ਵਿਧਾਨ ਸਭਾ ਦਾ ਨਵਾਂ ਸੈਸ਼ਨ ਵੀ ਆਉਂਦਾ ਹੈ ਵਕੀਲਾਂ ਨਾਲ ਗੱਲ ਕਰਕੇ ਕਿਸ ਤਰ੍ਹਾਂ ਐਗਜ਼ੀਕਿਊਟਿਵ ਆਰਡਰ ਕਰਕੇ ਸਰਕਾਰ ਇਸ ਨੂੰ ਰੋਕ ਸਕਦੀ ਹੈ ਸਰਕਾਰ ਨਾਲ ਖੜੀ ਹੈ ਕਿਸਾਨਾਂ ਦੇ ਅੱਜ ਦੀ ਨਹੀਂ ਖੜੀ ਸਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਉਹਨਾਂ ਨੇ ਸਾਰੀਆਂ ਕਾਂਗਰਸ ਰੂਲਡ ਸਟੇਟਸ ਨੂੰ ਅੱਜ ਇਹ ਸੁਜੈਸ਼ਨ ਦਿੱਤੀ ਹੈ ਕਿ ਤੁਸੀਂ ਸਾਰੇ ਦੇ ਸਾਰੇ ਕਿਸਾਨਾਂ ਦੇ ਨਾਲ ਖੜੋ ਅਤੇ ਕਾਨੂੰਨ ਦੇ ਤਹਿਤ ਜੋ ਸਟੇਟ ਗੌਰਮੈਂਟ ਦੇ ਵਿੱਚ ਬਣ ਪਾਉਂਦਾ ਇਹਨਾਂ ਐਕਟਸ ਦੇ ਉੱਤੇ ਇਹਨਾਂ ਦੀ ਨਿਊਟਰਲਾਈਜ਼ ਕਰਨ ਦੀ ਤੁਸੀਂ ਕੋਸ਼ਿਸ਼ ਕਰੋ ਦੇਖੋ ਐਕਟ ਤਾਂ ਬਣ ਗਏ ਹੈ ਇਹ ਇੱਕ ਸੱਚਾਈ ਹੈ ਪਰ ਇਹ ਐਕਟ ਜਿਹੜੇ ਆ ਹੁਣ ਜਾਂ ਤਾਂ ਜਿਹੜੀ ਕੇਂਦਰ ਦੀ ਸਰਕਾਰ ਹੈ ਉਹਨਾਂ ਐਕਟਾਂ ਨੂੰ ਡਿਲੀਊਟ ਕਰੇ ਉਹਨਾਂ ਐਕਟ ਦੇਖੋ ਮੋਦੀ ਸਾਹਿਬ ਨੂੰ ਇੱਕ ਗੱਲ ਬਹੁਤ ਚੰਗੀ ਤਰ੍ਹਾਂ ਯਾਦ ਹੋਣੀ ਚਾਹੀਦੀ ਹੈ ਚੰਨੀ ਵੀਰ ਵੀ ਐਗਰੀ ਕਰਨਗੇ ਐਗਰੀਕਲਚਰ ਪ੍ਰੋਡਕਸ਼ਨ ਅਤੇ ਇੰਡਸਟਰੀਅਲ ਪ੍ਰੋਡਕਸ਼ਨ ਦੇ ਵਿੱਚ ਬੜਾ ਫਰਕ ਹੁੰਦਾ ਹੈ ਇੰਡਸਟਰੀਅਲ ਪ੍ਰੋਡਕਸ਼ਨ ਜਿਹੜੀ ਹੈ ਉਹ ਮਾਰਕੀਟ ਨੂੰ ਮੱਦੇਨਜ਼ਰ ਰੱਖ ਕੇ ਘਟਾਈ ਵਧਾਈ ਜਾ ਸਕਦੀ ਹੈ
जबकि एग्रीकल्चर प्रोडक्शन मार्केट नूं कदे मद्देनजर नहीं रखती। एग्रीकल्चर का इको व्यू हुंदा है कि किस तरह प्रोडक्शन वध तो वध की जाए। दूजी गल जी है इंडस्ट्रियल प्रोडक्शन जी है स्टैगर किया जा सकता 12 महीने के उत्ते। एग्रीकल्चर प्रोडक्शन एन मास होंगी है इको समय। तीजी गल जी है एग्रीकल्चर प्रोडक्शन जी है पैरिशेबल कमोडिटी है, जबकि इंडस्ट्रियल प्रोडक्शन जी है तुहाडियां कारां देखो चंडीगढ़ के बाहर टाटा दीआं 500 कारां खड़ियां हैगियां, वो 6 महीने खड़िया रहिंदियां, मींह कुछ नहीं हुंदा धो लैंदे आ। पर कणक जी जदों आ गई वो नहीं रखी जा सकती, बल्क है वो। इस करके प्रधानमंत्री को पता होना चाहिए जां केंद्र की सरकार को पता होना चाहिए कि एग्रीकल्चर प्रोडक्शन जी है ये दो दूड़ी चार नहीं हुंदा, ये दो दूड़ी 6 भी हो सकता है, दो दूड़ी 0 भी हो सकता है। इस करके इन समझने की लड़ है। उत्थे बैठे इन्होंने जो वे वे खिडारी है जो बिजनेस कारपोरेट हाउस के जो ट्रेंड है वो नहीं समझते एग्रीकल्चर की है। ठीक है सर, एग्रीकल्चर समझने किसान बनना पैदा बंदे। ठीक है चनी साहब, चनी साहब एक तुहाडे तो सवाल है बार बार किया जा रहा कि सरकार नूं समझ नहीं हैगी खेतीबाड़ी की, कि उत्थे बाबुआ ने बैठ के सारा कुछ बनाता तो तुसीं उसनूं कानून का रूप देता। चनी साहब इस इल्जाम का की जवाब दोगे सर? एक तो मैं पहला तो हरदीप जी की गल नाल सहमत है कि जी एग्रीकल्चर की प्रोडक्शन है इंडस्ट्रियल प्रोडक्शन के नाल नहीं हैगी, और बल्क चलती है और सीजनल आती है। और ये मैं इसे गल नूं ही अगे तोरदा पहला तो कि यही इसे जो जो जी साडे कोल सरप्लस पिया हैगा रॉ मटीरियल हैगा पैरिशेबल हैगा और उस तो बाद नवी क्रॉप आ जाती है वो कैरिंग कॉस्ट पा के नवी क्रॉप का जो मुल है वो महंगी पै जाती है। सरकार का उपराला यह हो रहा है कि असं ये कि संभाल करिए जोड़ा रॉ मटीरियल पैरिशेबल जिस तरह इन्होंने कहा है तो बहुत वधिया गल की है, असं ये इन्वेस्टमेंट लियाए असं ये स्टोर हाउस करिए। हम कणक भी असं बैन करती पहला बलैंथा से रखते थे खराब हो जाते कि हम गडाउन से रखनी है ताकि वो लाइफ बचे। इस तरह ही साढ़े कोल्ड चेन होेयर हाउसिज हो प्रोसैसिंग यूनिट हो असी प्रोसैस करके जिनी देर मर्जी रखिए सरप्लाई बच जाती है जी जो रॉ मटीरियल है सरप्लाई नहीं हो सकती। किन्नी देर तुम टमाटर किन्नी देर तुम प्याज रख लो एक गल। दूसरी गल जी कह रहे हैं कि जी जिहड़ियां ये कह रहे हैं कि जो स्वामीनाथन कमिशन की रिपोर्ट लागू होवे जां होर जिहड़े जिन्ने हैगे उत्थे जिहड़े साडे कोले एग्रीकल्चर इकोनॉमिस्ट ने एग्रीकल्चर एक्सपर्ट ने साडे अगे ने साथों भी चंगे पढ़े लिखे ने उन्हां दी सलाह दे नाल गवर्नमेंट ऑफ इंडिया कोई हालाती का वाड़ा नहीं है। उत्थों दीआं जिहड़ियां मिनिस्ट्रियां हैगियां ने स्टेट वर्गियां नहीं हैगियां कि जिसे कोई जिन माती चक्के ऐसा हो बड़ा सिस्टम डाइज है नीति योग है प्लानिंग कमीशन से पहले हर चीज आते हर चीज का सारा मूल्यांकन होके नेशन वाइड होके दो वड्डे आलूआं दा सर एक चिप्स का पैकेट बन जांदा सर ते जिहड़ी आ मक्की जिहड़ी रोलदी रहिंदी आ सर उहदे सर पॉपकॉर्न नां दा एक बना के देसी घो दा तड़का ला के सर 280 रुपए तो लैके 400 रुपए तक का एडा डब्बा दिता जाता। चनी साहब उन्हें लिए भी पॉलिसी कर दो ना सर, कंज्यूमर नू क्यों मारते पे हो सर? एक तो जखीरे एक तो सर जखीरेबाजी लिए सारा कुछ खोलता भी जखीरेबाजी जिन्नी मर्जी कर लो उस तो बस सर तुम इन भी पॉलिसी नहीं बना रहे। किसान तो चकते हो 2 रुपए किलो आलू सर 1 रुपए किलो आलू तो वेचते सर किन्ने का उन्होंने पूछो ना सर। चनी साहब केपी जी मैं बार बार यही अर्ज कर रहा है कि जिहड़े कारपोरेट हाउसेस ने जां जिहड़े साडे व्यापारी ने जां असीं जिन्नी देर इन्वेस्टमेंट इस सैक्टर च नहीं लियावांगे जदों असीं 91 दे विच अपने इंडियन इकोनमी ओपन अप कीती ते उहदे की रिजल्ट आए कित्थों तक असीं देश दी तरक्की कीती कि असीं एग्रीकल्चर नूं क्लोज इकोनमी करके ही सारी उम्र लै के बैठे रहांगे कि असीं इहनूं ओपन अप करांगे। ₹280 क्योंकि
ਜੇ ਅਸੀਂ ਕਿਉਂ ਨਹੀਂ ਗ੍ਰੀਨ ਹਾਊਸ ਕਿਉਂ ਨਹੀਂ ਅਸੀਂ ਡਾਇਵਰਸਿਫਿਕੇਸ਼ਨ ਜਾਂਦੇ ਕਿਉਂ ਨਹੀਂ ਅਸੀਂ ਇਨਫਰਾਸਟ੍ਰਕਚਰ ਕ੍ਰੀਏਟ ਕਰਦੇ ਕਿਉਂ ਨਹੀਂ ਅਸੀਂ ਜ਼ਿਮੀਦਾਰਾਂ ਦੀ ਆਮਦਨ ਚ ਦੁੱਗਣੀ ਕਰਦੇ ਮੈਂ ਨਾ ਕਈ ਗੁਣਾ ਆਮਦਨ ਹੋ ਸਕਦੀ ਹੈ ਛੋਟੇ ਛੋਟੇ ਜਿਹੜੇ ਤੁਸੀਂ ਬਾਹਰ ਜਾਓ ਯੂਰਪ ਦੇ ਵਿੱਚ मेरे सवाल का जवाब हजे भी नहीं दे रहे सर, मेरे सवाल का जवाब हजे भी नहीं आया सर। मैं ब्रेक तो बाद फिर पूछूंगा सर, एक ब्रेक ले लवा, वापस आ रहा सर, एक ब्रेक ले लवा सर, ब्रेक ले लवा, वापस आ रहा सर। किहड़े कैप्टन की मन्ना किसान, कैप्टन तो किसानों ने तय करना कि वह किसी मानते या नहीं मानते, किसानों ने यह भी तय करना कि वह किसी सियासत को आपके अंदर दखलअंदाजी करने के हक देंगे कि नहीं देंगे, यह फैसला किसानों ने करना। पर किसान यही फैसला नहीं करता कि उसकी फसल का भाव की होगा, वह फैसले कोई होर करता है। तो जे जो उन्होंने सवाल होंगे उदो सियासत जवाब नहीं देती जी। ब्रेक तो वापस आ रहा जी, वड्डा सवाल इसे पूछ रहे हैं, खेती कानून के किसानों का कैप्टन बनने की सियासी लड़ाई क्यों छड़ी, क्योंकि 2022 का प्लान तैयार हो रहा है। नरेश सिंह आकड़ी की कहना चाह रहे थे तुसी? मैं चन्नी जी की गल नूं मोड़ना चाहता सी, जिहड़ी उह गल कह रही थी कि सेंटर की सरकार डाइवर्सिफिकेशन च किसानां नूं लिजाणा चाहुंदी है, इहदा मतलब चन्नी साहब जिहड़े 3 आर्डिनेंस पास किए केंद्र की सरकार ने उन्होंने पूरी मानता दे रहे हैं, जबकि पूरा पंजाब कला पंजाब नहीं पूरा भारत इनू रद्द कर रहा है। जिहड़ी गल बार बार आप कैप्टन बन की गल कर रहे हैं, केपी जी किसानों के संघर्ष के उत्ते जे कोई पोलीटिकल पार्टी राजनीति करके कोई कैप्टन बनने का यतन करू, मेरा ख्याल है इस तो वड्डी गाल किसानी लई कोई नहीं होएगी, कोई होवे कोई पोलीटिकल पार्टी होवे। और दूजी गल मैं एक कहनी चाहुंदा केपी जी, तुसी बार बार अकाली दल की गल करते हो, अकाली दल ने तो अपने सिद्धांतक तौर पर अस्तीफा देता NDA तो बाहर आ गए, अकाली दल हूँ भी किसानों के नाल है। जिहड़ी तुसी इशारा 1 तरीक 1 अक्तूबर की गल करते हो, वह भी किसानों के हक च असी काम कर रहे हैं, ना कि किसानों के विरोध च काम कर रहे हैं, ना किसानों के कंपीटिशन च नहीं काम कर रहे। असी किसानों की मॉरल सपोर्ट करने के लिए, किसानों के हक च नारा मारन के लिए, कि सुत्ती पई केंद्र की सरकार को जगाउन दे लई जिहड़ी ने सानू गोदी च बिठा के साडी दाढ़ी पट्टी और दाढ़ी पट्ट के इदां दे हालात पैदा करते, अकाली दल कोले कोई गल बची नहीं सी कि इन्हां दा पल्ला छड़ दे, इन्हां तों खेड़ा छड़ाउंदे। और अटल बिहारी वाजपेई की आत्मा रोई होएगी उस दिन जिदन अकाली दल सिद्धांतक तौर पर NDA तो वख होया, क्योंकि ये जिहड़ी सिद्धांतक तौर पर सांझ पई सी अकाली दल ते भारतीय जनता पार्टी की, यह केवल कदरां कीमतां नूं सामने रख के जदों पंजाब च काला दौर चलिया सी, भाईचारक सांझ तिड़की सी, उस तिड़की हुई भाईचारक सांझ नूं बरकरार करन लई इह गठजोड़ बणिया सी, ना कि राजनीतिक मुफाद लई गठजोड़ बणिया सी। KP जी ਨਰੇਸ਼ ਸਿੰਘ ਆਕੜੀ, ਇਹ ਸਾਰੀਆਂ ਪੋਲੀਟੀਕਲ ਸਟੇਟਮੈਂਟ ਹੈ ਜਿਹੜੀਆਂ ਤੁਸੀਂ ਦੇ ਰਹੇ ਹੋ ਸਰ। ਤੁਸੀਂ ਦਿੱਲੀ ਘੇਰ ਰਹੇ ਹੋ 1 ਤਰੀਕ ਨੂੰ ਜਾਂ ਚੰਡੀਗੜ੍ਹ ਘੇਰ ਰਹੇ ਹੋ? ਨਹੀਂ ਨਹੀਂ, ਅਸੀਂ ਚੰਡੀਗੜ੍ਹ ਜਾਣਾ ਹੈ, ਅਸੀਂ ਮੈਮੋਰੈਂਡਮ ਦੇਣਾ ਪਾਰਟੀ ਦਾ ਜੋ ਪ੍ਰੋਗਰਾਮ ਹੈ। ਫਿਰ ਲੜਾਈ ਤੁਸੀਂ ਸਰ, ਲੜਾਈ ਤਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਲੜਦੇ ਪਏ ਹੋ ਨਾ ਫਿਰ? ਨੋ, ਕੋਈ ਕੈਪਟਨ ਦੇ ਮੋਦੀ ਸਰਕਾਰ ਦੇ ਖਿਲਾਫ ਲੜਦੇ ਪਏ ਹੋ ਜਾਂ ਕੈਪਟਨ ਸਾਹਿਬ ਦੇ ਖਿਲਾਫ ਲੜਦੇ ਪਏ ਹੋ? ਕੈਪਟਨ ਸਾਹਿਬ ਨੂੰ ਇੱਕ ਰਾਏ ਦਿੱਤੀ ਸੀ, ਇੱਕ ਸੁਝਾਅ ਦਿੱਤਾ ਸੀ ਪਾਰਟੀ ਪ੍ਰਧਾਨ ਨੇ ਕਿ ਤੁਸੀਂ ਵਿਧਾਨ ਸਭਾ ਦਾ ਵਿਸ਼ੇਸ਼ ਸਮਾਗਮ ਸੱਦ ਕੇ ਪਾਸ ਕਰੋ, ਪ੍ਰਾਈਵੇਟ ਸੈਕਟਰ ਨੂੰ ਬੰਦ ਕਰੋ, ਸਰਕਾਰੀ ਮੰਡੀ ਐਲਾਨ ਦਿਓ ਪੰਜਾਬ ਨੂੰ। ਤੇ ਅਸੀਂ ਉਹ ਤੇ ਕਾਇਮ ਹੈ, ਜੇ ਜਦੋਂ ਮਾਣਯੋਗ ਮੁੱਖ ਮੰਤਰੀ ਸਾਹਿਬ ਸੱਦਣਗੇ ਸੈਸ਼ਨ, ਅਕਾਲੀ ਦਲ ਸਪੋਰਟ ਕਰੇਗਾ। ਉਹ ਤਾਂ ਕਹਿ ਰਹੇ ਪਿਛਲੇ ਸੈਸ਼ਨ ਤੁਸੀਂ ਜਾਣ ਕੇ ਨਹੀਂ ਆਏ, ਉਹ ਤਾਂ ਅੱਜ ਵੀ ਕਹਿ ਰਹੇ, ਅੱਜ ਵੀ ਸਟੇਟਮੈਂਟ ਉਹਨਾਂ ਦੀ। ਕਦੋਂ ਜੀ ਪਿਛਲੇ ਸੈਸ਼ਨ ਦੇ ਵਿੱਚ ਤੁਸੀਂ ਜਾਣ ਕੇ ਨਹੀਂ ਆਏ ਕਹਿੰਦੇ? ਨਹੀਂ, ਹੁਣ ਮੁੱਦੇ ਤੇ ਜਿਹੜੀ ਕਿਸਾਨਾਂ ਦੇ ਮੁੱਦੇ ਦੀ ਗੱਲ ਕਰ ਰਹੇ ਹਾਂ, ਜਦੋਂ ਸਰਬਦਲੀ ਮੀਟਿੰਗ ਹੋਈ ਹੈ ਉਦੋਂ ਵੀ ਤਾਂ ਅਕਾਲੀ ਦਲ ਗਿਆ ਸੀ ਜਦੋਂ ਸੱਦਿਆ ਸੀ। ਸਰ ਉਦੋਂ ਤਾਂ ਹੱਕ ਜਿਤਾਉਂਦੇ ਪਏ ਤੁਸੀਂ, ਉਹ ਤਾਂ ਹਮਾਇਤ ਕਰਦੇ ਪਏ ਤੁਸੀਂ, ਉਹ ਤਾਂ ਤੁਹਾਨੂੰ ਸਮਝ ਹੀ ਨਹੀਂ ਸੀ ਵੀ ਹੋ ਕੀ ਰਿਹਾ ਇਹ। ਦੇਖੋ ਮੈਂ ਤਾਂ ਕਹਿ ਰਿਹਾ, ਸ਼੍ਰੋਮਣੀ ਅਕਾਲੀ ਦਲ ਨੇ ਜੋ ਪਾਰਟੀ ਪ੍ਰਧਾਨ ਨੇ ਕਿਹਾ ਕਿ ਬਾਰ ਬਾਰ ਕਹਿਣ ਦੇ ਬੀਬਾ ਹਰਸਿਮਰਤ ਕੌਰ ਬਾਦਲ ਦੇ ਕੈਬਨਿਟ ਕਮੇਟੀ ਦੀਆਂ ਮੀਟਿੰਗਾਂ 'ਚ ਇਹ ਰੇਜ਼ ਕੀਤੇ ਗਏ ਆ ਕੁਐਸਚਨ, ਔਨ ਰਿਕਾਰਡ ਹੈ ਸਾਰੀਆਂ ਗੱਲਾਂ, ਝੂਠੀ ਗੱਲ ਨਹੀਂ, ਬਾਕੀ ਬਣਾਈ ਹੋ ਗਈ ਨਹੀਂ। ਸਰ ਔਨ ਰਿਕਾਰਡ ਆਕੜੀ ਸਾਹਿਬ, ਔਨ ਰਿਕਾਰਡ ਤਾਂ, ਇੱਕ ਮਿੰਟ ਆਕੜੀ ਸਾਹਿਬ, ਆਕੜੀ ਸਾਹਿਬ, ਪ੍ਰਧਾਨ ਮੰਤਰੀ ਸੁਣੋ, ਆਕੜੀ ਸਾਹਿਬ ਸੁਣ ਰਿਹਾ ਸਰ, ਸੁਣ ਰਿਹਾ। ਜਦੋਂ ਤੱਕ ਬੀਬਾ ਹਰਸਿਮਰਤ ਕੌਰ ਨੇ ਰਿਜ਼ਾਈਨ ਨਹੀਂ ਕੀਤਾ, ਅਕਾਲੀ ਦਲ NDA ਤੋਂ ਬਾਹਰ ਨਹੀਂ ਆਇਆ, ਪ੍ਰਧਾਨ ਮੰਤਰੀ ਦੀ ਜ਼ਬਾਨ ਨਹੀਂ ਖੁੱਲੀ, ਉਸ ਤੋਂ ਬਾਅਦ ਜ਼ਬਾਨ ਖੁੱਲੀ ਹੈ, ਨੋਟ ਕਰ ਲਓ ਇਸ ਗੱਲ ਨੂੰ। ਔਨ ਰਿਕਾਰਡ ਤਾਂ ਇਹ ਸਰ, ਤੁਹਾਡੀਆਂ ਬਾਈਟਸ ਹਾਇਤਿਕਰ ਵਾਇਰਲ ਹੋ ਰਹੀਆਂ ਸਾਰੀਆਂ। ਔਨ ਰਿਕਾਰਡ ਜਿਹੜੀ ਚੀਜ਼ ਤੁਸੀਂ ਉੱਥੇ ਆਪਦਾ ਨੋਟ ਦਰਜ ਕਰਾਇਆ ਵਿਰੋਧ ਦਾ, ਉਹ ਸਰ ਜਨਤਾ ਦੇ ਸਾਹਮਣੇ ਰੱਖ ਦਿਓ ਮਿੰਟਸ, ਤੁਸੀਂ ਕੀ ਵਿਰੋਧ ਦਰਜ ਕਰਾਇਆ, ਸਵਾਲ ਪੁੱਛਣਾ ਬੰਦ ਕਰ ਦਾਂਗੇ ਸਰ ਅਸੀਂ। ਜਿਹੜੀ ਭਾਰਤ ਦੀ ਸੰਸਦ ਦੇ ਵਿੱਚ ਉਸ ਪਵਿੱਤਰ ਸਦਨ ਦੇ ਵਿੱਚ ਪਾਰਟੀ ਪ੍ਰਧਾਨ ਨੇ ਜੋ ਆਇਆ ਉਹ ਵੀ ਤਾਂ ਤੁਹਾਡੇ ਸਾਹਮਣੇ ਆ ਹੀ ਗਿਆ, ਤੇ ਪਾਰਟੀ ਪ੍ਰਧਾਨ ਪਾਰਟੀ ਦੀ ਲਾਈਨ ਉਹ ਸਾਹਿਬ ਕੀ ਬੋਲ ਰਹੇ ਸਰ? ਆਕੜੀ ਸਾਹਿਬ, 5 ਜੂਨ ਹੈ ਸਰ, 5 ਜੂਨ ਤਰੀਕ ਭੁੱਲਦੀ ਨਹੀਂ ਸਰ, 5 ਜੂਨ ਵਾਲਾ ਵਿਰੋਧ ਦੱਸ ਦਿਓ ਸਰ, ਕਿੱਥੇ ਆ, ਕੀ ਦਰਜ ਕਰਾਇਆ ਤੁਸੀਂ?
ਮੈਂ ਰੋਜ਼ ਸਵਾਲ ਕਰਦਾ ਸਰ ਇਹ ਉਹ ਤੁਹਾਨੂੰ ਕੰਟੈਂਟ ਭੇਜ ਦਾਂਗੇ ਕੇਪੀ ਜੀ ਜਿਹੜਾ ਅਸੀਂ ਬੀਬਾ ਹਰਸਿਮਰਤ ਕੌਰ ਕੰਟੈਂਟ ਭੇਜੋ ਸਰ ਜਲਦੀ ਭੇਜੋ ਮੈਂ ਦਰਸ਼ਕਾਂ ਨੂੰ ਦਿਖਾਉਣਾ ਸਰ ਕਿਸਾਨ ਸਹਿਮਤ ਨਹੀਂ ਹੋਏਗਾ ਪੰਜਾਬ ਇਸ ਤੇ ਉੱਠੇਗਾ ਕੇਂਦਰ ਨੇ ਨਹੀਂ ਮੰਨੀ ਇਹਨਾਂ ਨੇ ਜ਼ੋਰ ਜ਼ਬਰਦਸਤੀ ਕੀਤੀ ਹੈ ਔਰ ਧਾੜਵੀਆਂ ਦੀ ਤਰ੍ਹਾਂ ਇੱਕ ਡਿਕਟੇਟਰ ਦੀ ਤਰ੍ਹਾਂ ਡਿਕਟੇਟਰਸ਼ਿਪ ਕੀਤੀ ਹੈ ਹਰਜੀਤ ਸਿੰਘ ਕਿੰਗਰਾ ਸਰ ਤੁਸੀਂ ਆ ਸਾਰੀ ਟਰੈਕਟਰ ਸਾੜਨ ਵਾਲੀ ਸਿਆਸਤ ਕਿਉਂ ਕਰਦੇ ਪਏ ਹੋ ਹਰਦੀਪ ਸਿੰਘ ਕਿੰਗਰਾ ਦੇਖੋ ਇਹ ਤੁਸੀਂ ਕੇਪੀ ਉਦੋਂ ਮੈਂ ਤਾਂ ਨਹੀਂ ਕਿੱਡੇ ਸੀ 1975-76 ਚ ਮੇਰੇ ਵੀਰ ਚੰਨੀ ਸਾਹਿਬ ਨੂੰ ਪਤਾ ਹੋਣਾ ਹੈਗਾ ਮੇਰਾ ਜਨਮ ਨਹੀਂ ਹੋਇਆ ਸਰ ਉਦੋਂ ਨਰਮੇ ਦਾ ਬੜਾ ਰੌਲਾ ਪਿਆ ਸੀਗਾ ਅਸੀਂ ਇੱਕ ਮੂਵਮੈਂਟ ਚਲਾਈ ਸੀ ਉਦੋਂ ਸਰਦਾਰ ਜਗਮੀਤ ਸਿੰਘ ਕਿੰਗਰਾ ਸਾਹਿਬ ਨਾ ਕਿੰਗਰਾ ਸਾਹਿਬ ਇਦਾਂ ਨਾ ਕਰੋ ਸਰ ਬੜੇ ਬੜੇ ਸਿਆਣੇ ਹੋ ਸਰ ਤੁਸੀਂ ਮੈਂ ਸਰ ਸਵਾਲ ਕੀਤਾ ਸੀਗਾ ਕਿਸਾਨ ਕਹਿੰਦੇ ਆ ਸਾਡਾ ਅੰਦੋਲਨ ਖਰਾਬ ਕਰਨ 'ਚ ਲੱਗੀ ਆ ਸਿਆਸਤ ਮੇਰਾ ਸਵਾਲ ਹੈ ਕਿੰਗਰਾ ਸਾਹਿਬ ਤੁਸੀਂ ਟਰੈਕਟਰ ਕਿਉਂ ਸਾੜਦੇ ਪਏ ਸਰ ਪ੍ਰਧਾਨ ਮੰਤਰੀ ਸਾਹਿਬ ਇਸ ਤੇ ਬਿਆਨ ਦੇ ਰਹੇ ਆ ਖੁਦ ਦੇਖੋ ਟਰੈਕਟਰ ਸਾੜਨਾ ਜਿਹੜਾ ਉਹ ਇੱਕ ਸਿੰਬੋਲਿਕ ਹੈ ਆਪਾਂ ਐਫ ਜੀ ਸਾੜ ਦਿੰਦੇ ਹਾਂ ਬੰਦੇ ਦਾ ਸੰਸਕਾਰ ਕਰ ਦਿੰਦੇ ਹਾਂ ਕੋਈ ਜਦੋਂ ਆਪਾਂ ਪੁਤਲਾ ਸਾੜਦੇ ਹਾਂ ਆਪਾਂ ਪੁਤਲੇ ਕਿਉਂ ਸਾੜਦੇ ਹਾਂ ਉਹਦੇ ਤਾਂ ਬੰਦਾ ਹੁੰਦਾ ਹੀ ਨਹੀਂਗਾ ਨਾ ਬੰਦੇ ਦੀ ਸ਼ਕਲ ਹੁੰਦੀ ਹੈ ਨਾ ਬੰਦੇ ਵਰਗਾ ਹੁੰਦਾ ਪੁਤਲਾ ਚਲੋ ਤੁਸੀਂ ਚਾਹੁੰਦੇ ਹੋ ਟਰੈਕਟਰ ਸਾੜਨ ਪੰਜਾਬ 'ਚ ਇਹੀ ਚਾਹੁੰਦੇ ਨਹੀਂ ਨਹੀਂ ਬਿਲਕੁਲ ਨਹੀਂ ਚਾਹੁੰਦੇ ਸਰ ਅਕਾਲੀ ਦਲ ਦੇ ਵੀ ਇੱਕ ਆਗੂ ਨੇ ਸਾੜਿਆ ਸੀ ਟਰੈਕਟਰ ਉਹ ਸਿੰਬੋਲਿਕ ਸੀ ਉਹ ਖਤਮ ਹੋ ਗਈ ਗੱਲ ਅੱਛਾ ਚੰਨੀ ਸਾਹਿਬ ਨੂੰ ਮੈਂ ਇੱਕ ਸੁਝਾਅ ਦਿੰਦਾ ਹੈਗਾ ਚੰਨੀ ਸਾਹਿਬ ਜੇ ਤੁਹਾਡੀ ਨੀਅਤ ਜੇ ਤੁਹਾਡੀ ਪਾਰਟੀ ਦੀ ਨੀਅਤ ਕਿਸਾਨਾਂ ਵਾਸਤੇ ਬਿਲਕੁਲ ਸਹੀ ਹੈ ਜਿਹੜੀ ਤੁਸੀਂ ਟੀਵੀ ਤੇ ਬੈਠ ਕੇ ਕਹਿੰਦੇ ਹੋ ਤਾਂ ਤੁਸੀਂ ਐਕਟ ਦੇ ਵਿੱਚ ਇੱਕ ਲਾਈਨ ਐਡ ਕਰ ਦਿਓ ਸੈਕਸ਼ਨ 5 ਦੇ ਵਿੱਚ ਉਹਦੇ 'ਚ ਲਾਈਨ ਐਡ ਕਰ ਦਿਓ ਕਿ ਜਿਹੜੇ ਵੀ ਐਗਰੀਮੈਂਟ ਸਾਈਨ ਹੋਣਗੇ ਉਹ MSP ਤੋਂ ਥੱਲੇ ਸਾਈਨ ਨਹੀਂ ਹੋਣਗੇ ਜੇ MSP ਤੋਂ ਥੱਲੇ ਸਾਈਨ ਹੋਣਗੇ ਜਿਹੜੀ ਦੋਨਾਂ ਦੇ ਵਿਚਾਲੇ ਗੈਪ ਹੋਊਗਾ ਕੇਂਦਰ ਸਰਕਾਰ ਉਹਦੀ ਭਰਪਾਈ ਕਰੇਗਾ ਇਹ ਐਡ ਕਰ ਦਿਓ ਐਕਟ ਵੀ ਅਮੈਂਡਮੈਂਟ ਸੰਵਿਧਾਨ ਸਾਡਾ 101 ਵਾਰੀ ਬਦਲ ਗਿਆ ਜੇ ਸਾਡਾ ਸੰਵਿਧਾਨ ਜਿਹਦੇ ਥੱਲੇ ਕਾਨੂੰਨ ਬਣਾਏ ਆ ਉਹ 101 ਵਾਰੀ ਬਦਲ ਗਿਆ ਤੇ ਫਿਰ ਚੰਨੀ ਸਾਹਿਬ ਇਹ ਛੋਟੀ ਜਿਹੀ ਅਮੈਂਡਮੈਂਟ ਕਰ ਦਿਓ ਪ੍ਰੋਬਲਮ ਕੀ ਹੈ ਹਰਦੀਪ ਸਿੰਘ ਕਿੰਗਰਾ ਜਿਹੜਾ ਸਵਾਲ ਤੁਸੀਂ ਚੱਕ ਰਹੇ ਹੋ ਕਿੰਗਰਾ ਸਾਹਿਬ ਜਿਹੜਾ ਸਵਾਲ ਤੁਸੀਂ ਚੱਕ ਰਹੇ ਹੋ ਕਿ MSP ਵਾਲੀ ਲਾਈਨ ਐਡ ਕਰ ਦਿਓ ਇਹਦਾ ਮੇਰਾ ਜਿਹੜਾ ਸੰਘੀ ਢਾਂਚੇ ਵਾਲਾ ਸਵਾਲ ਉਹ ਖਤਮ ਹੋ ਜੂਗਾ ਇਹਦੇ ਨਾਲ ਨਹੀਂ ਸੰਘੀ ਢਾਂਚੇ ਦਾ ਸਵਾਲ ਆਪਣੇ ਆਪ 'ਚ ਇੱਕ ਸਵਾਲ ਹੈ ਦੇਖੋ ਮੈਂ ਪਹਿਲੇ ਦਿਨ ਵੀ ਬਹਿਸ ਕਿਹਾ ਸੀਗਾ ਕਿ ਐਕਟ ਦੇ ਵਿੱਚ ਕੀ ਹੈ ਐਕਟ ਦੇ ਬਾਹਰ ਕੀ ਹੈ ਇਹ ਹਲੇ ਆਪਾਂ ਬਾਅਦ 'ਚ ਵਿਸ਼ਲੇਸ਼ਣ ਕਰਾਂਗੇ ਜਿਸ ਤਰ੍ਹਾਂ ਐਕਟ ਬਣਾਏ ਗਏ ਆ ਜਿਸ ਤਰ੍ਹਾਂ ਆਰਡੀਨੈਂਸ ਬਣਾਏ ਗਏ ਆ ਆਰਡੀਨੈਂਸ ਤਾਂ ਇਸ ਤਰ੍ਹਾਂ ਸੀ ਇੱਕ ਛੁਰਲੀ ਛੱਡ ਕੇ ਸੱਟ ਦਈਏ ਵੇਖ ਲਈਏ ਵੀ ਰੌਲਾ ਪਾਉਂਦੇ ਆ ਲੋਕ ਕਿ ਨਹੀਂ ਜਦੋਂ ਲੋਕਾਂ ਨੇ ਬਿਜ਼ੀ ਸੀ ਕੋਵਿਡ ਸੀ ਫਲਾਨਾ ਸੀ ਡਰ ਸੀ ਲੋਕਾਂ ਦਾ ਵਹਿਮ ਸੀ ਲੋਕੀ ਆਪਦੇ ਉਹਦੇ 'ਚ ਲੱਗੇ ਹੋਏ ਸੀ ਝੋਨੇ ਲਾਉਣ ਦੇ ਵਿੱਚ ਉਦੋਂ ਲੋਕੀ ਬੋਲੇ ਨਹੀਂ ਇਹਨਾਂ ਨੇ ਕਿਹਾ ਹੁਣ ਆਪਾਂ ਐਕਟ ਵੀ ਪਾਸ ਕਰ ਦਈਏ ਇਹਨੂੰ ਕਿੰਗਰਾ ਸਾਹਿਬ ਜਿਹਨੂੰ ਤੁਸੀਂ ਛੁਰਲੀ ਦੱਸਦੇ ਪਏ ਨਾ ਕਿੰਗਰਾ ਸਾਹਿਬ ਜਿਹਨੂੰ ਤੁਸੀਂ ਛੁਰਲੀ ਦੱਸਦੇ ਪਏ ਤੁਹਾਡੇ ਵਿਰੋਧੀ ਕਹਿੰਦੇ ਤੁਹਾਨੂੰ ਸਾਲ ਭਰ ਪਹਿਲਾਂ ਦਾ ਪਤਾ ਸੀਗਾ ਤੁਸੀਂ ਚੁੱਪ ਰਹੇ ਤੁਸੀਂ ਕਿਸੇ ਨੂੰ ਦੱਸਿਆ ਨਹੀਂ ਨਹੀਂ ਸਾਨੂੰ ਸਾਲ ਭਰ ਪਹਿਲਾਂ ਦੇਖੋ ਮੇਰੀ ਗੱਲ ਸੁਣੋ 2017 ਚ APMC ਕਿਹਨੇ ਪਾਸ ਕੀਤਾ ਕਿੰਗਰਾ ਸਾਹਿਬ ਮੈਨੂੰ ਗੱਲ ਕਰ ਲੈਣ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰ ਚੁੱਕਿਆਗਾ ਇਹ ਸਟੇਟ ਸਬਜੈਕਟ ਹੈ ਇਹ 2006 ਦੇ ਵਿੱਚ ਬਿਹਾਰ ਦੀ ਸਰਕਾਰ ਨੇ APMC ਐਕਟ ਨੂੰ ਰੱਦ ਕਰ ਦਿੱਤਾ ਸੀ ਚੈੱਕ ਕਰ ਲਓ ਪਰ ਉਹ ਸਟੇਟ ਦਾ ਆਪਣਾ ਮਾਮਲਾ ਸੀ ਬੰਦੇ ਦੀ ਸਰੀਰ ਨੂੰ ਕਾਮਯਾਬ ਕਰੋਗੇ ਫਿਰ ਉਹਨੂੰ ਅਥਲੀਟ ਬਣਾਓਗੇ ਤੁਸੀਂ ਬਿਮਾਰ ਪਏ ਬੰਦੇ ਨੂੰ ਅਥਲੀਟ ਬਣਾਉਣ ਲੱਗੇ ਹੋਏ ਹੋ ਪਹਿਲਾਂ ਉਹਨੂੰ ਰਾਜੀ ਤਾਂ ਹੋ ਲੈਣ ਦਿਓ ਹਾਂ ਮੈਂ ਤੁਹਾਨੂੰ ਉਹੀ ਤਾਂ ਦੱਸੀ ਜਾਂਦਾ ਜਿਹੜਾ ਸਾਡਾ ਜਿਹੜਾ ਚੰਨੀ ਸਾਹਿਬ ਵੀ ਗੱਲ ਕਰਦੇ ਆ ਸਾਡੇ ਉਹਦੀ ਮੈਨੀਫੈਸਟੋ ਦੀ ਉਹ ਮੈਨੀਫੈਸਟੋ ਨੂੰ ਧਿਆਨ ਨਾਲ ਪੜ੍ਹੋ ਦੇਖੋ ਏਕੇ ਤੋਂ ਬਾਅਦ ਦੂਆ ਆਉਂਦਾ ਜਿਹੜਾ ਏਕੇ ਤੋਂ ਬਾਅਦ ਦੂਆ ਆਉਂਦਾ ਤੁਸੀਂ ਇਹ ਨਹੀਂ ਕਹਿ ਸਕਦੇ 3-2-1-1-2-3 ਹੁੰਦਾ ਇਸ ਕਰਕੇ ਸੀਕੁਐਂਸ ਆਫ ਇਵੈਂਟ ਹੁੰਦਾ ਸਾਡੇ ਜਿਹੜਾ ਮੈਨੀਫੈਸਟੋ ਹੈ ਉਹਦੇ 'ਚ ਇੱਕ ਸੀਕੁਐਂਸ ਆਫ ਇਵੈਂਟ ਹੈ ਅਸੀਂ ਪਹਿਲਾਂ ਮੰਡੀਆਂ ਡਿਵੈਲਪ ਕਰਾਂਗੇ ਐਂ ਕਰਾਂਗੇ ਫਿਰ APMC ਖਤਮ ਕਰਾਂਗੇ ਚੈੱਕ ਕਰਕੇ ਵੇਖੋ ਚਲੋ ਠੀਕ ਹੈ ਇੱਕ ਛੋਟਾ ਹੋਰ ਬ੍ਰੇਕ ਲਾਂਗਾ ਰਜਿਸਟਰ ਕਰਕੇ ਨਹੀਂ ਆਏ ਠੀਕ ਹੈ ਇਹੋ ਜਿਹੀ ਗੱਲਾਂ ਨਾ ਕਰੋ ਕੋਈ ਤੁਹਾਡੇ ਜਿਹੜੇ ਮੈਂ ਚੰਨੀ ਸਾਹਿਬ ਨਾਲ ਗੱਲ ਨਾਲ ਸਹਿਮਤ ਹਾਂ ਕਿ ਉੱਥੇ ਭਾਰਤ ਸਰਕਾਰ ਦੇ ਬੜੇ ਬੜੇ ਇੰਟਰਨੈਟ ਚੰਨੀ ਸਾਹਿਬ ਦੀ ਇਸ ਗੱਲ ਨਾਲ ਵੀ ਸਹਿਮਤ ਹੋ ਕਿੰਗਰਾ ਸਾਹਿਬ ਛੋਟੀ ਜਿਹੀ ਗੱਲ ਹੈ ਹਾਂ ਬੋਲੋ ਇੱਥੇ ਵਾਈਸ ਚੇਅਰਮੈਨ ਆਏ ਸੀਗੇ ਯੂਟੀ ਗੈਸਟ ਹਾਊਸ ਦੇ ਵਿੱਚ ਪਲੈਨਿੰਗ ਕਮਿਸ਼ਨ ਦੇ ਵਾਈਸ ਚੇਅਰਮੈਨ ਪਲੈਨਿੰਗ ਕਮਿਸ਼ਨ ਨੇ ਆਗਾਹ ਕਰਤਾ ਸੀ ਉਸ ਵੇਲੇ ਜਦੋਂ ਸਾਡੇ ਮੰਤਰੀਆਂ ਨਾਲ ਮੀਟਿੰਗ ਹੋਈ ਹੈ ਕਿ ਪੰਜਾਬ ਆਪਣੀ ਕਣਕ ਵੇਚਣ ਦਾ ਪ੍ਰਬੰਧ ਕਰੇ ਕਣਕ ਹੋਰ ਨਾ ਸੁਬੇਜ ਵੀ ਮਿਲਦੀ ਹੈ ਸਰਕਾਰ ਨੂੰ ਤੁਸੀਂ ਯਾਦ ਕਰੋ ਸਟੇਟਮੈਂਟ ਕੰਡੈਮ ਹੋਈ ਸੀ ਸਟੇਟਮੈਂਟ ਉਹ ਚਲੋ ਚੰਨੀ ਸਾਹਿਬ ਦੀ ਛੋਟੇ ਦੇਵਰ ਟੇਸਟਿੰਗ ਵਾਟਰ ਠੀਕ ਹੈ ਕਿੰਗਰਾ ਸਾਹਿਬ ਚੰਨੀ ਸਾਹਿਬ ਦੀ ਇਸ ਗੱਲ ਨਾਲ ਇਤਫਾਕ ਰੱਖੋ ਜਿਹੜਾ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਾਂਗੇ ਸਰ ਉਹ ਮੁੱਦੇ ਵੀ ਪਾਸੇ ਚਲੇ ਗਏ ਹੁਣ ਕਿੰਗਰਾ ਸਾਹਿਬ ਇਹ ਸਟੇਟਮੈਂਟ ਦਾ ਵੀ ਧਿਆਨ ਰੱਖਿਆ ਕਰੋ ਸਰ ਇਹ ਵੀ ਕਿਸਾਨੀ ਦੇ ਮੁੱਦੇ ਆ ਸਰ ਇਹ ਵੀ ਗੁੰਮਰਾਹ ਕੀਤਾ ਗਿਆ ਕਿਸਾਨਾਂ ਨੂੰ ਪਹਿਲਾਂ ਐਲਾਨ ਕੀ ਕੀਤਾ ਗਿਆ ਉਸ ਤੋਂ ਬਾਅਦ ਕੀ ਕੀਤਾ ਗਿਆ ਮੈਂ ਬ੍ਰੇਕ ਲੈ ਲਵਾਂ ਸਰ ਬ੍ਰੇਕ ਤੋਂ ਬਾਅਦ ਵਾਪਸ ਆ ਜਾਊਂਗਾ ਤੁਹਾਡੇ ਕੋਲ ਆ ਜਾਊਂਗਾ ਮੈਂ ਇਹਦਾ ਜਵਾਬ ਹਾਂ ਹਾਂ ਠੀਕ ਹੈ ਸਰ ਇੱਕ ਛੋਟਾ ਬ੍ਰੇਕ ਲੈਂਦੇ ਹਾਂ ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਹੋਣਗੇ ਆਖਰੀ ਹਿੱਸੇ ਵਿੱਚ ਹੋਵਾਂਗੇ ਅਸੀਂ ਖੇਤੀ ਕਾਨੂੰਨਾਂ ਤੇ ਕਿਸਾਨਾਂ ਦਾ ਕੈਪਟਨ ਬੰਦੀ ਸਿਆਸੀ ਲੜਾਈ ਕਿਉਂ ਛਿੜੀ ਹੈ
हरदीप सिंह किंगरा सर इस सवाल का जवाब दे दो क्योंकि तुहाडे उत्ते बहुत सवाल सीगे। जे सख्ता सख्ते को मारे तामन रोस ना होई, ये गुरु ग्रंथ साहब जी लिखा है। ये केंद्र सरकार ने GST का साडा 8700 करोड़ रुपया नहीं दिता। जे केंद्र सरकार वादे तो मुकर सकती है, तो कारपोरेट घराने किसानों ने किए वादे तो किवें नहीं मुकरणगे। जे साडा 8700 करोड़ दिता हुंदा, असीं किसानों के करजे माफ करन दी अगली किश्त जिंदा बढ़ना सीगा। साडा तां गल घुटिया पिया केंद्र ने। ठीक ठीक है ठीक है, कोई गल तां करे। बीजेपी पंजाब की बीजेपी केंद्र नूं कहे कि दिओ भाई साडा 8700 करोड़ रुपया। ਇਹਨਾਂ ਨੂੰ ਕੀ ਹਰਜ ਚੰਨੀ ਸਾਹਿਬ ਨੂੰ ਕਹਿਣ ਦੇ? ਚੰਨੀ ਸਾਹਿਬ ਜੇ ਪੰਜਾਬ ਨੂੰ ਪੈਸੇ ਮਿਲਦੇ ਆ, ਚੰਨੀ ਸਾਹਿਬ ਦਾ ਕੀ ਨੁਕਸਾਨ ਹੈ? ਇਹ ਤਾਂ ਸੋਲੇ ਖਾਣਗੇ। ਠੀਕ ਠੀਕ ਹੈ ਸਰ, ਠੀਕ ਹੈ, ਠੀਕ ਹੈ ਨਰੇਸ਼ ਸਿੰਘ ਆਕੜੀ। ਠੀਕ ਹੈ ਸਰ, ਠੀਕ ਹੈ ਠੀਕ ਹੈ ਨਰੇਸ਼ ਸਿੰਘ ਆਕੜੀ। ਜੇ ਤੁਸੀਂ ਸਰ ਕਹਿੰਦੇ ਹੋ ਕਿ ਪੰਜਾਬੀ ਤੇ ਸਿੱਖਾਂ ਦੇ ਵਿਰੋਧੀ ਹੈ ਮੋਦੀ ਸਾਹਿਬ, ਇਹੀ ਕਿਹਾ ਨਾ ਸਰ ਤੁਸੀਂ ਜਿੱਦਾਂ ਰਿਜ਼ਾਈਨ ਕੀਤਾ? ਮੇਰਾ ਸਵਾਲ ਹੈ ਆਕੜੀ ਸਾਹਿਬ, ਜੇ ਤੁਸੀਂ ਵਾਕਈ ਪੰਜਾਬ ਦੇ ਮੁੱਦਿਆਂ ਦੇ ਹਿਤੈਸ਼ੀ ਹੋ ਤਾਂ ਪੰਜਾਬ ਦੀ ਜਿਹੜੇ ਡਿਮਾਂਡਸ ਹੈ ਉਹ ਲੈ ਕੇ ਜਾਓ ਨਾ ਸਰ, ਦਿੱਲੀ ਘੇਰੋ ਉਸ ਮੁੱਦੇ ਤੇ। ਤੁਸੀਂ ਕਿਉਂ ਸਰ, ਤੁਸੀਂ ਸਰ ਗੋਲ ਇੱਕ ਮਿੰਟ ਆਖਰੀ ਸਾਹਿਬ ਪੂਰਾ ਸਵਾਲ ਸੁਣ ਲਓ ਸਰ, ਤੁਸੀਂ ਗੋਲ ਗੋਲ ਕਿਉਂ ਘੁੰਮੀ ਜਾਂਦੇ ਹੋ? ਕੈਪਟਨ ਅਮਰਿੰਦਰ ਸਿੰਘ ਦੇ ਦੁਆਲੇ ਕਿਉਂ ਘੁੰਮਦੇ ਪਏ ਹੋ ਸਰ? ਪੰਜਾਬ ਦੇ ਮੁੱਦੇ ਆ ਨਾ ਸਰ, ਪੰਜਾਬ ਦੇ ਮੁੱਦੇ 'ਤੇ ਇਕਜੁੱਟ ਹੋਇਓ, ਉਦੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਸਿਆਸਤ ਕਰ ਲਿਓ। ਮੈਂ ਨਹੀਂ ਰੋਕਦਾ ਸਰ, ਮੈਂ ਕੈਪਟਨ ਅਮਰਿੰਦਰ ਸਿੰਘ ਦਾ ਬੁਲਾਰਾ ਨਹੀਂ ਹੈਗਾ ਗਾ, ਪਰ ਸਵਾਲ ਹੈ ਸਰ ਆਖਰੀ ਸਾਹਿਬ, ਪੰਜਾਬ ਨੂੰ ਤੁਸੀਂ ਗੁੰਮਰਾਹ ਨਾ ਕਰੋ ਸਰ, ਕਿਰਪਾ ਕਰਕੇ ਸਾਰੀਆਂ ਧਿਰਾਂ ਸਰ, ਮੈਂ ਸਾਰਿਆਂ ਨੂੰ ਸਵਾਲ ਕਰ ਰਿਹਾ। ਬਿਲਕੁਲ KP ਜੀ, ਅਸੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਬਿਲਕੁਲ ਗੁੰਮਰਾਹ ਨਹੀਂ ਕਰਦੇ। ਅਸੀਂ ਪੰਜਾਬ ਦੇ ਹੱਕ ਲਈ ਲੜਾਂਗੇ। ਸ਼੍ਰੋਮਣੀ ਅਕਾਲੀ ਦਲ ਦਾ ਸਾਨਾਵਤੀ ਇਤਿਹਾਸ ਆ, ਹਮੇਸ਼ਾ ਅਸੀਂ ਪੰਜਾਬ ਦੇ ਹਿੱਤਾਂ ਲਈ ਲੜੇ ਹਾਂ, ਜਿਹੜਾ ਭਰੀਆਂ ਡਾਂਗਾਂ ਖਾਧੀਆਂ ਮੋਰਚੇ ਲਾਏ ਹੈ। ਦੂਜੀ ਗੱਲ, ਅਸੀਂ ਕਾਂਗਰਸ ਪਾਰਟੀ ਵਾਂਗੂ ਦੋਹਰੀ ਰਾਜਨੀਤੀ ਨਹੀਂ ਕਰਦੇ। ਜਿਵੇਂ ਤੁਸੀਂ ਟਰੈਕਟਰ ਦੀ ਗੱਲ ਕੀ ਆ, ਅੰਬਾਲੇ ਵੀ ਉਹੀ ਟਰੈਕਟਰ ਅਤੇ ਦਿੱਲੀ ਵੀ ਉਹੀ ਟਰੈਕਟਰ, ਅਤੇ ਪੰਜਾਬ 'ਚ ਕਾਂਗਰਸ ਪਾਰਟੀ ਦਾ ਹੋਰ ਏਜੰਡਾ, ਮਹਾਰਾਸ਼ਟਰ 'ਚ ਕਾਂਗਰਸ ਪਾਰਟੀ ਦਾ ਹੋਰ ਏਜੰਡਾ। ਔਰ ਮੈਂ ਕਿੰਗਰਾ ਸਾਹਿਬ ਨੂੰ ਬੇਨਤੀ ਕਰੂੰਗਾ, ਘੱਟੋ ਘੱਟ ਤੁਹਾਡੇ ਪਾਰਟੀ ਦੇ ਸੁਪਰੀਮੋ ਰਾਹੁਲ ਗਾਂਧੀ ਦੀ ਕੀ ਪ੍ਰਤੀਕਿਰਿਆ, ਸੋਨੀਆ ਮੈਡਮ ਦੀ ਕੀ ਪ੍ਰਤੀਕਿਰਿਆ, ਉਹ ਵੀ ਲੋਕਾਂ ਨੂੰ ਦੱਸ ਦਿਓ। ਉਹਨਾਂ ਦਾ ਇੱਕ ਸ਼ਬਦ ਨਹੀਂ ਆਇਆ, ਜਿਵੇਂ ਤੁਹਾਡੇ ਰਾਹੁਲ ਗਾਂਧੀ ਤੇ ਮੈਡਮ ਸੋਨੀਆ ਗਾਂਧੀ ਦਾ ਇੱਕ ਸ਼ਬਦ ਨਹੀਂ ਆਇਆ ਅੱਜ ਤੱਕ ਇਹਨਾਂ ਬਿੱਲਾਂ ਦੇ ਅਗੇਂਸਟ। ਪੰਜਾਬ ਤੋਂ ਬਾਅਦ ਦਿੱਲੀ ਦੀ ਵਾਰੀ ਹੈ, ਅਸੀਂ ਪੰਜਾਬ ਸਰਕਾਰ ਨੂੰ ਵੀ ਜਗਾ ਰਹੇ ਹਾਂ, ਪੰਜਾਬੀਆਂ ਨੂੰ ਜਗਾ ਰਹੇ ਹਾਂ ਕਿ ਝੂਠੇ ਲਾ ਰਹੇ ਹਾਂ, ਜਿਹਨਾਂ ਫਸਿਓ ਗੁੰਮਰਾਹ ਨਾ ਹੋਇਓ। ਅਸੀਂ ਉਹ ਹੋਕਾ ਦੇਣ ਲਈ ਗਵਰਨਰ ਕੋਲੇ ਜਾਣਾ, ਗਵਰਨਰ ਕੋਲ ਸਾਡੀ ਮੋਰਲ ਡਿਊਟੀ ਬਣਦੀ ਹੈ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ। ਇੱਕ ਮਿੰਟ ਆਕੜੀ ਸਾਹਿਬ, ਤੁਸੀਂ ਆਕੜੀ ਸਾਹਿਬ, ਆਕੜੀ ਸਾਹਿਬ ਤੁਸੀਂ ਕਿਹਾ ਸੀ ਰਾਹੁਲ ਗਾਂਧੀ ਨੇ ਕੀ ਬੋਲਿਆ, ਮੈਂ ਪੜ੍ਹ ਕੇ ਸੁਣਾ ਦਿੰਦਾ ਸਰ। ਹਾਂ, ਰਾਹੁਲ ਗਾਂਧੀ ਨੇ ਕਿਹਾ ਸਰ, ਇੱਕ ਮਿੰਟ ਸਰ ਸੁਣ ਲਓ ਸਰ, ਆਕੜੀ ਸਾਹਿਬ ਸੁਣ ਲਓ, ਆਕੜੀ ਸਾਹਿਬ ਰਾਹੁਲ, ਆਕੜੀ ਸਾਹਿਬ ਰਾਹੁਲ ਗਾਂਧੀ, ਇੱਕ ਮਿੰਟ ਪਲੀਜ਼ ਕਿੰਗਰਾ ਸਾਹਿਬ, ਇੱਕ ਮਿੰਟ ਪਲੀਜ਼ ਕਿੰਗਰਾ ਸਾਹਿਬ, ਇੱਕ ਮਿੰਟ ਪਲੀਜ਼। ਰਾਹੁਲ ਗਾਂਧੀ ਕਹਿ ਰਹੇ ਆ ਖੇਤੀ ਕਾਨੂੰਨ ਸਾਡੇ ਕਿਸਾਨਾਂ ਦੇ ਲਈ ਮੌਤ ਦੀ ਸਜ਼ਾ, ਹਿੰਦੀ ਵਿੱਚ ਉਹਨਾਂ ਦਾ ਟਵੀਟ ਹੈਗਾ ਸਰ, ਪੜ੍ਹ ਲਿਓ, ਪੜ੍ਹ ਲਓ ਉਹਨਾਂ ਦੀ ਆਵਾਜ਼ ਸੰਸਦ ਦੇ ਅੰਦਰ ਅਤੇ ਬਾਹਰ। ਸੁਰ ਸੁਣ ਲਓ ਆਖਰੀ ਸਾਹਿਬ, ਸੁਣਦੇ ਕਿਉਂ ਨਹੀਂ ਪਏ ਹੋ ਤੁਸੀਂ? ਜੂਨ ਦੇ ਮਹੀਨੇ ਦਾ ਅੱਜ ਦਾ ਨਹੀਂ, ਇਹ ਉਦੋਂ ਦਾ ਲੱਗੇ ਹੋਏ। ਇਹ ਸਰ ਹੁਣ ਤਾਜ਼ਾ ਕੀਤਾ ਟਵੀਟ, ਮੈਂ ਉਹ ਤੁਹਾਨੂੰ ਸੁਣਾ ਰਿਹਾ, ਇੱਕ ਦਿਨ ਪਹਿਲਾਂ ਦਾ ਹੈਗਾ। ਉਹਨਾਂ ਦੀ ਆਵਾਜ਼ ਸੰਸਦ ਦੇ ਅੰਦਰ ਅਤੇ ਬਾਹਰ ਕੁਚਲ ਦਿੱਤੀ ਗਈ ਹੈ, ਇਸ ਗੱਲ ਦਾ ਸਬੂਤ ਹੈ ਕਿ ਭਾਰਤ ਵਿੱਚ ਲੋਕਤੰਤਰ ਮਰ ਚੁੱਕਿਆ। ਮੈਂ ਸਰ ਪੰਜਾਬੀ 'ਚ ਕਰਕੇ ਦੱਸਿਆ ਤੁਹਾਨੂੰ, ਉਹ ਹਿੰਦੀ ਵਿੱਚ ਸੀਗਾ। ਆਕੜੀ ਸਾਹਿਬ ਇੱਦਾਂ ਗੁੰਮਰਾਹ ਨਾ ਕਰਿਆ ਕਰੀਏ ਆਪਾਂ, ਜਿਹੜਾ ਤੁਸੀਂ ਅਰਵਿੰਦ, ਇੱਕ ਮਿੰਟ ਸਰ ਸੁਣ ਲਓ, ਆਕੜੀ ਸਾਹਿਬ ਸਰ ਸੁਣ ਲਓ ਸਾਰੇ, ਇੱਦਾਂ ਨਾ ਕਰਿਆ ਕਰੋ ਇੱਦਾਂ, ਪਲੀਜ਼ ਇੱਦਾਂ ਨਾ ਕਰਿਆ ਕਰੋ, ਬੋਲੋ ਨਾ। ਆਕੜੀ ਸਾਹਿਬ ਸਰ ਸੁਣ ਲਿਆ ਕਰੋ ਆਕੜੀ ਸਾਹਿਬ, ਇੱਦਾਂ ਨਾ ਕਰੋ, ਪਲੀਜ਼ ਨਾ ਕਰੋ ਸਰ, ਇੱਦਾਂ ਨਾ ਕਰੋ, ਨਹੀਂ ਡਿਬੇਟ ਅੱਗੇ ਨਹੀਂ ਤੁਰੂਗੀ ਅੱਗੇ। ਇੱਕ ਮਿੰਟ ਆਕੜੀ ਸਾਹਿਬ, ਨਹੀਂ ਇੱਦਾਂ ਨਹੀਂ ਚੱਲਣਾ ਆਕੜੀ ਸਾਹਿਬ, ਇੱਕ ਮਿੰਟ ਪਲੀਜ਼ ਆਕੜੀ ਸਾਹਿਬ, ਬੋਲੀ ਚਲੋ, ਤੁਹਾਡੀ ਆਵਾਜ਼ ਨਹੀਂ ਪਹੁੰਚਦੀ ਸਰ, ਮੈਂ ਨਹੀਂ ਬੋਲਣ ਦਊਂਗਾ ਸਰ, ਆਕੜੀ ਸਾਹਿਬ ਨਹੀਂ ਬੋਲਣ ਦਊਂਗਾ, ਮੇਰੀ ਗੱਲ ਸੁਣ ਲਓ। ਤੁਸੀਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੀ ਗੱਲ ਕੀਤੀ ਸੀ ਅਰਵਿੰਦ ਕੇਜਰੀਵਾਲ ਦੀ, ਅਰਵਿੰਦ ਕੇਜਰੀਵਾਲ ਦਾ ਵੀ ਸਰ ਟਵੀਟ ਪਿਆ, ਚਾਹੇ ਉਹ ਲੇਟ ਆਇਆ, ਉੱਥੇ ਰਾਜ ਸਭਾ ਦੇ ਵਿੱਚ ਸਰ ਵੋਟ ਕਿੰਨੇ ਪਾਈ ਸੀ ਸੰਜੇ ਸਿੰਘ ਨੇ ਖਿਲਾਫ਼? ਜਿਹੜੇ 7 MP ਮੁਅੱਤਲ ਕੀਤੇ ਗਏ ਸੀ ਉਹਨਾਂ ਵਿੱਚ ਕੌਣ ਸੀ? ਸੰਜੇ ਸਿੰਘ। ਸਰ ਕਿਉਂ ਨਹੀਂ ਅਸੀਂ ਜ਼ਿਕਰ ਕਰਨਾ ਚਾਹੁੰਦੇ ਗੇ, ਕਿਉਂ ਅਸੀਂ ਭਜਦੇ, ਕਿਉਂ ਡਰਦੇ ਹਾਂ ਸਰ? ਉਦੋਂ ਆਮ ਆਦਮੀ ਪਾਰਟੀ ਕਿੱਥੇ ਸੀ? KP ਉਹ ਵੀ ਦੱਸ ਦਿਓ ਨਾ ਕਿੱਥੇ ਸੀ। ਚਲੋ ਤੁਸੀਂ ਗੱਲ ਵਕਾਲਤ ਕਰਦੇ ਹੋ, ਕਰੋ ਜੀ ਸਰ। ਸਰ ਮੈਂ ਵਕਾਲਤ ਨਹੀਂ ਕਰਦਾ ਸਰ, ਅਸੀਂ ਸੱਚ ਦੀ ਵਕਾਲਤ ਕਰਦੇ ਹਾਂ ਆਕੜੀ ਸਾਹਿਬ, ਆਕੜੀ ਸਾਹਿਬ ਸੱਚ ਦੀ ਵਕਾਲਤ ਕਰਦੇ ਹਾਂ ਅਸੀਂ। ਮੈਂ ਕਹਿੰਦਾ ਇੱਕੋ ਸੀ, ਵੋਟਿੰਗ ਵੇਲੇ ਕਿੰਗਰਾ ਸਾਹਿਬ ਕਿੱਥੇ ਸੀ? ਤੁਹਾਡੇ MP ਕਿੱਥੇ ਸੀ? ਤੁਹਾਡੀ ਸਰਕਾਰ ਸਵਾਲ ਪੁੱਛ ਲਓ ਸਰ, ਇਹ ਸਵਾਲ ਪੁੱਛ ਲਓ ਲੋਕ ਸਭਾ ਵਿੱਚ ਕਿੱਥੇ ਸੀਗੇ, ਪੁੱਛੋ ਸਰ, ਪੁੱਛੋ ਮੈਨੂੰ ਕੋਈ ਦਿੱਕਤ ਨਹੀਂ, ਪੁੱਛੋ। ਉਹਨਾਂ ਦਾ ਵੀਡੀਓ ਸੁਣ ਲਓ ਕੀ ਬੋਲ ਰਹੇ ਆ, ਉਹ ਉਸ ਸਪਸ਼ਟ ਗੱਲ ਕਹਿ ਰਹੇ ਆ, ਕੌਣ ਸੱਚਾ ਕ
ਪੁੱਛੋ ਤੁਸੀਂ ਵਾਰ ਵਾਰ ਪੁੱਛੋ ਜੀ ਸਦ ਕੇ ਪੁੱਛੋ ਪਰ ਸਰ ਗੁੰਮਰਾਹ ਨਾ ਕਰਿਆ ਕਰੋ ਪਲੀਜ਼ ਆਕੜੀ ਸਾਹਿਬ ਗੁੰਮਰਾਹ ਨਾ ਕਰਿਆ ਕਰਦੇ ਕਿੰਗਰਾ ਸਾਹਿਬ ਉਹ ਚੰਨੀ ਸਾਹਿਬ ਕੌਚ ਉੱਠਿਆ ਜਾਂ ਫਿਰ ਤੁਸੀਂ ਗਲਤ ਚੰਨੀ ਸਾਹਿਬ ਚੰਨੀ ਸਾਹਿਬ ਚੰਨੀ ਸਾਹਿਬ ਮੈਨੂੰ ਆ ਲੱਗਦਾ ਕਿ ਬੀਜੇਪੀ ਬੜੀ ਖੁਸ਼ੀ ਮਹਿਸੂਸ ਕਰ ਰਹੀ ਹੋਣੀ ਹੈ ਕਿ ਚੰਗਾ ਇਹ ਪਾਰਟੀਆਂ ਆਪਸ ਲੜੀ ਜਾਂਦੀਆਂ ਸਾਡੇ ਵੱਲ ਤਾਂ ਕੋਈ ਆਇਆ ਹੀ ਨਹੀਂ ਰਿਹਾ ਸਾਡੀ ਤਾਂ ਕੋਈ ਗੱਲ ਹੀ ਨਹੀਂ ਕਰਦਾ ਪਿਆ ਦੇਖੋ ਇਹ ਤਾਂ ਇਹਨਾਂ ਦੀ ਆਪਣੀ ਆਪਣੀ ਚੋਇਸ ਹੈਗੀ ਹੈ ਔਰ ਜਿਸ ਤਰ੍ਹਾਂ ਦੀ ਗੱਲ ਆਪਾਂ ਕਹਿ ਰਹੇ ਹੈਗੇ ਆ ਜੇ ਤੁਸੀਂ ਇਹਨਾਂ ਦੇ ਜਵਾਬ ਲੈਣੇ ਤਾਂ ਉਹ ਦੇ ਦਿਓ ਜੇ ਮੈਨੂੰ ਆਪਣਾ ਕੁਐਸਚਨ ਦੇਣਾ ਉਹ ਦੇ ਦਿਓ ਪਰ ਮੈਨੂੰ ਅੱਜ ਇੱਕ ਚੀਜ਼ ਦੀ ਬੜੀ ਨਿਰਾਸ਼ਾ ਹੋਈ ਹੈ ਸੀਐਮ ਸਾਹਿਬ ਨੇ ਕਿਹਾ ਕਿ ਜੀ ਇਹ ਜਿਹੜਾ ਸਾਡੀ ਪੀਸ ਆਫ ਦੀ ਸਟੇਟ ਡਿਸਟਰਬ ਹੋ ਜਾਏਗੀ ISI ਆ ਜਾਏਗੀ ਔਰ ਜਾਂ ਇਹਨਾਂ ਦੀ ਜਿਹੜੇ ਇਹਦੇ ਮੇਰੇ ਖਿਆਲ ਯੂਥ ਦੇ ਪ੍ਰਧਾਨ ਨੇ ਅਮਰਿੰਦਰ ਢਿੱਲੋਂ ਉਹਨਾਂ ਨੇ ਜਾ ਕੇ ਉੱਥੇ ਟਰੈਕਟਰ ਸਾੜਿਆ ਇਹ ਮਤਲਬ ਇਹਦਾ BKU ਤੋਂ ਵੀ ਅੱਗੇ ਲੰਘ ਗਏ ਨੇ ਕਿਸਾਨ ਜਥੇਬੰਦੀਆਂ ਨੇ ਉਹ ਸਟੇਟਮੈਂਟ ਦਾ ਵਿਰੋਧ ਵੀ ਕੀਤਾ ਸਰ ਚੰਨੀ ਸਾਹਿਬ ਤੁਸੀਂ ਕਹਿ ਰਹੇ ਹੋ ਨਾ ਭਾਰਤ ਸਰਕਾਰ ਪਾਕਿਸਤਾਨ ਤੋਂ ਨਹੀਂ ਡਰਦੀ ਗੀ ਕਹਿਣਾ ਵੀ ਚਾਹੀਦਾ ਤੁਹਾਨੂੰ ਚੰਨੀ ਸਾਹਿਬ ਚਾਈਨਾ ਦੇ ਖਿਲਾਫ ਤੁਹਾਡੀ ਰਣਨੀਤੀ ਕਿਉਂ ਬਦਲ ਜਾਂਦੀ ਮੇਰਾ ਸਵਾਲ ਆਉਣਾ ਨਹੀਂ ਸੀ ਵੈਸੇ ਪਰ ਤੁਸੀਂ ਪਾਕਿਸਤਾਨ ਦਾ ਸਵਾਲ ਖੜਾ ਕਰ ਲਿਆ ਮੈਂ ਤਾਂ ਪੁੱਛ ਰਿਹਾ ਸੀ ਸਾਡੀ ਪੂਰੀ ਤਿਆਰੀ ਹੈ ਜਿੱਦਾਂ ਹੀ ਅਸੀਂ ਵਾਂਸ ਵੀ ਪੁਸ਼ਟ ਟੂ ਦਾ ਵਾਲ ਤੁਸੀਂ ਦੇਖੋ ਕੀ ਹੁੰਦਾ ਹੈ ਉੱਥੇ ਪੂਰੀ ਤਿਆਰੀ ਚੱਲ ਰਹੀ ਕੋਈ ਅਜਿਹੀ ਗੱਲ ਨਹੀਂ ਹੈਗੀ ਕਿ ਅਸੀਂ ਉਹਨਾਂ ਤੋਂ ਡਰਦੇ ਜੀ ਬਿਹਾਰ ਦੀ ਇਲੈਕਸ਼ਨ ਆ ਰਹੀ ਹੈ ਇੱਕ ਤੋਂ ਬਾਅਦ ਮੋਦੀ ਨੇ ਹੋਰ ਕੰਟਰੀਆਂ 'ਚ ਸਿੱਟ ਦੇਣੇ ਹੈ ਬਿਹਾਰ ਦੀ ਇਲੈਕਸ਼ਨ ਜਿੱਤਣ ਵਾਲੇ ਹਰ ਹੱਥਕੰਡਾ ਇਹ ਵਰਤਣਗੇ ਕਿਉਂਕਿ ਬਿਹਾਰ ਟੋਟਲੀ ਇਹਨਾਂ ਦੇ ਉਲਟ ਹੋਇਆ ਬੈਠਾ ਹੈ ਨਰਿੰਦਰ ਸਿੰਘ ਆਕੜੀ ਤੁਹਾਡਾ ਅੰਦੋਲਨ ਬਿਹਾਰ ਜਾਊਗਾ ਸਰ ਅਸੀਂ ਦੇਸ਼ ਲਈ ਗੱਲ ਕਰ ਰਹੇ ਹਾਂ ਬਿਹਾਰ ਦੀ ਮੈਂ ਇਸ ਗੱਲ ਕਰਕੇ ਕਹਿ ਰਿਹਾ ਕਿਉਂਕਿ ਇਲੈਕਸ਼ਨ ਡਿਕਲੇਅਰ ਕੀਤੀ ਦੇਸ਼ ਬਲ ਦੀ ਭੱਠੀ 'ਚ ਪਾਤਾ ਮੁੜ ਕੇ ਇਲੈਕਸ਼ਨਾਂ ਕਰਾਉਣ ਦੀਆਂ ਗੱਲਾਂ ਕਰ ਰਿਹਾ ਕੋਰੋਨਾ ਦੀ ਮਹਾਮਾਰੀ ਭਰੀ ਪਈ ਹੈ ਇਹਨਾਂ ਨੂੰ ਆਪਣੇ ਬਿੱਲ ਪਾਸ ਕਰਨ ਦੀ ਪਈ ਹੈ ਬਿੱਲ ਕਿਵੇਂ ਪਾਸ ਕਰੇ ਉਹ ਸਿਧਾਂਤਕ ਤੌਰ ਤੇ ਮਤਲਬ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੰਗੀ ਗੱਲ ਹੈ ਕੋਈ ਬਹਿਸ ਨਹੀਂ ਹੋਈ ਸਿੱਧੇ ਹੀ ਪਾਸ ਕਰਤੇ ਲੈ ਕੇ ਉਹ ਵੀ ਜਵਾਨੀ ਵੋਟਾਂ ਨਾਲ ਹਰਜੀਤ ਸਿੰਘ ਕਿੰਗਰਾ ਲਾਸਟ ਸਵਾਲ ਹੈ ਸਰ ਤੁਹਾਨੂੰ ਹਰਜੀਤ ਸਿੰਘ ਛੋਟਾ ਜਿਹਾ ਜਵਾਬ ਹਾਂ ਮੇਰਾ ਸਵਾਲ ਇਹ ਹੈ ਸਰ ਵਿਧਾਨ ਸਭਾ ਦਾ ਸੈਸ਼ਨ ਸੱਦਣਾ ਤੁਸੀਂ ਇਹ ਕਿਹਾ ਕਿਸਾਨਾਂ ਦੀ ਗੱਲ ਮੰਨੀ ਹੈ ਸੁਪਰੀਮ ਕੋਰਟ ਵਿੱਚ ਤੁਸੀਂ ਜਾਣਾ ਸਰ ਇਹਨਾਂ ਦਾ ਸਰ ਕੋਈ ਰਾਹ ਨਿਕਲੂਗਾ ਕਿੰਗਰਾ ਸਾਹਿਬ ਬਿਲਕੁਲ ਨਿਕਲੇਗਾ ਪਾਣੀਆਂ ਦੇ ਸਮਝੌਤੇ ਰੱਦ ਕਰਕੇ ਕਿੱਡਾ ਵੱਡਾ ਰਾਹ ਨਿਕਲਿਆ ਸੀ ਉਹ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਕੀਤਾ ਸੀ ਇਸ ਕਰਕੇ ਵਿਧਾਨ ਸਭਾ ਜਿਹੜੀ ਹੈ ਜਿਸ ਤਰ੍ਹਾਂ ਪਾਰਲੀਮੈਂਟ ਇਲੈਕਟਡ ਹੈ ਉਸ ਤਰ੍ਹਾਂ ਵਿਧਾਨ ਸਭਾ ਮੈਂ ਛੋਟੀ ਜਿਹੀ ਗੱਲ ਪੁੱਛਦਾ ਤੁਹਾਨੂੰ ਆਕੜੀ ਸਾਹਿਬ ਤੋਂ ਨਿੱਕੀ ਜਿਹੀ ਗੱਲ ਬੀਬੀ ਹਰਸਿਮਰਤ ਕੌਰ ਬਾਦਲ ਦੀ ਇੱਕ ਵੀ ਚਿੱਠੀ ਜਨਤਕ ਕਰੋ ਜਿੱਥੇ ਉਹਨੇ ਕਿਹਾ ਹੋਵੇ ਵੀ ਪੰਜਾਬ ਦਾ ਬਣਦਾ GST ਦਿਓ ਪੰਜਾਬ ਨੂੰ ਆਈ ਵਾਂਟ ਟੂ ਲਿਸਟ ਸੀ ਦੈਟ ਕੀ ਤੁਸੀਂ ਪੰਜਾਬ ਦੇ ਹੱਕ 'ਚ ਨਹੀਂ ਜੇ ਕਾਂਗਰਸ ਸਰਕਾਰ ਹੈ ਤੁਸੀਂ ਇਹ ਨਹੀਂ ਕਹਿ ਸਕਦੇ GST ਦਿਓ ਇੱਕ ਚਿੱਠੀ ਦਿਖਾਉਂਗਾ ਮੈਂ ਸਾਈਨ ਕਰ ਦਿਆਂਗਾ ਇਹਦਾ ਸਬੂਤ ਤੁਹਾਨੂੰ ਭੇਜ ਦਿਆਂਗੇ ਇਹਦਾ ਸਬੂਤ ਮੈਂ ਲੈ ਕੇ ਤੁਹਾਨੂੰ ਜ਼ਰੂਰ ਭੇਜ ਦਾਂਗਾ ਪਰ ਇੱਕ ਇਹ ਵੀ ਦੱਸ ਦਿਓ ਤੁਸੀਂ ਪਾਣੀਆਂ ਦੇ ਰਾਖੇ ਬਣਦੇ ਹੋ ਪਾਣੀਆਂ ਦੇ ਟੱਕ ਕਪੂਰੀ ਟੱਪਾ ਕਿਹਨੇ ਲਵਾਇਆ ਸੀ ਨਹੀਂ ਪਾਣੀ ਦੇਣ ਦਾ ਟੱਪਾ ਕਿਹਨੇ ਲਵਾਇਆ ਸੀ ਇਹ ਵੀ ਦੱਸ ਦਿਓ ਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦੇਵੀ ਲਾਲ ਨਾਲ ਇਤਿਹਾਸ ਨਾ ਭੁੱਲੋ ਇਤਿਹਾਸ ਨਾ ਭੁੱਲੋ ਮੈਂ ਤੁਹਾਨੂੰ ਭੇਜ ਦਿਆਂਗਾ ਮਾਫ ਨਹੀਂ ਕਰਿਆ ਇਤਿਹਾਸ ਚਲੋ ਠੀਕ ਹੈ ਸਰ ਠੀਕ ਹੈ ਮੈਂ ਤੁਹਾਨੂੰ ਵਿਧਾਨ ਸਭਾ ਦੇ ਅੰਦਰ ਠੀਕ ਹੈ ਚੰਨੀ ਸਾਹਿਬ ਠੀਕ ਹੈ ਸਰ ਇੱਕ ਮਿੰਟ ਆਕੜੀ ਸਾਹਿਬ ਠੀਕ ਹੈ ਸਰ ਬਾਦਲ ਸਾਹਿਬ ਨੇ ਲਾਉਣਾ ਸੀ ਟੱਕ ਚੰਨੀ ਸਾਹਿਬ ਆਕੜੀ ਜੀ ਆਕੜੀ ਇਹਦਾ ਨਾ ਕਰਿਆ ਕਰੋ ਕਿੰਗਰਾ ਸਾਹਿਬ ਇਹਦਾ ਨਾ ਕਰੋ ਪਲੀਜ਼ ਸਰ ਸ਼ਾਂਤੀ ਰੱਖ ਲਿਆ ਕਰੋ ਸਰ ਮੈਨੂੰ ਵੀ ਰੋਲਾ ਪਾਉਣਾ ਸਰ ਮੈਂ ਵੀ ਪਾਲੂੰਗਾ ਫਿਰ ਮੈਂ ਬੋਲਣ ਨਹੀਂ ਦੇਣਾ ਸਰ ਕੋਈ ਫਾਇਦਾ ਨਹੀਂ ਪਲੀਜ਼ ਏਦਾਂ ਨਾ ਕਰਿਆ ਕਰੋ ਬਹੁਤ ਸਿਆਣੇ ਹੋ ਸਰ ਤੁਸੀਂ ਬਹੁਤ ਸਿਆਣੇ ਹੋ ਕਿੰਗਰਾ ਸਾਹਿਬ ਆਕੜੀ ਸਾਹਿਬ ਬਹੁਤ ਸਿਆਣੇ ਹੋ ਤੁਸੀਂ ਸਾਰੇ ਬਹੁਤ ਬਹੁਤ ਸਿਆਣੇ ਹੋ ਚੰਨੀ ਸਾਹਿਬ ਸਰ ਲਾਸਟ ਮਿੰਟ ਤੁਹਾਡੇ ਜੀ ਚੰਨੀ ਸਾਹਿਬ ਇਹ ਇਉਂ ਲੱਗਦਾ ਪਿਆ ਕਿ ਸਾਰੇ ਆਪਦਾ 2022 ਵਾਲਾ ਪਲਾਨ ਤਿਆਰ ਕਰੀ ਬੈਠੇ ਆ ਤੁਹਾਡੇ ਨਾਲ ਤਾਂ ਕੋਈ ਗੁੱਸਾ ਗੱਲਾਂ ਨਹੀਂ ਇਹਨਾਂ ਦਾ ਚੰਨੀ ਸਾਹਿਬ ਕਿਸਾਨਾਂ ਦੇ ਹੱਕ 'ਚ ਅਸੀਂ 22 ਆ ਕੋਈ ਮਤਲਬ ਨਹੀਂ ਚੰਨੀ ਸਾਹਿਬ 22 ਤਾਂ ਲੜਨਾ ਹੀ ਆ ਇਲੈਕਸ਼ਨ ਆਉਣੀ ਆਉਣੀ ਹੈ ਬਿਲਕੁਲ ਬਿਲਕੁਲ ਇਹ 22 ਵੀ ਇਲੈਕਸ਼ਨ ਨੇ ਹੀ ਕੰਪਲਸ਼ਨ ਬਣਾਤੀ ਚਾਹੇ ਸਾਡੇ ਵੀ ਆਕੜੀ ਦੀ ਹੈ ਤੇ ਚਾਹੇ ਇਹ ਕਾਂਗਰਸ ਨੂੰ ਤਾਂ ਬਹੁਤ ਹੀ ਫਾਇਦਾ ਹੋਣ ਇਹ ਸੋਚਦੇ ਆ ਸਰ ਸਰ ਕਿਸਾਨਾਂ ਲਈ ਕੰਪਲਸ਼ਨ ਨਹੀਂ ਹੈਗੀ ਸਰ ਕਿਸਾਨ ਸੱਚੇ ਰੋਂਦੇ ਪਏ ਆ ਚੰਨੀ ਸਾਹਿਬ ਇਹ ਸਿਆਸਤ ਨੂੰ ਕਹਿ ਦੋ ਜੋ ਮਰਜ਼ੀ ਇਹ ਸਿਆਸਤ ਨੂੰ ਕਹਿ ਲਓ ਚੰਨੀ ਸਾਹਿਬ ਕਿਸਾਨਾਂ ਲਈ 2022 ਨਹੀਂ ਕਿਸਾਨਾਂ ਲਈ ਜ਼ਿੰਦਗੀ ਪ੍ਰਮੁੱਖ ਆ ਸਰ ਲਾਈਫ ਲਾਈਨ ਉਹਨਾਂ ਦੀ ਅੱਗੇ ਆਣ ਔਰ ਇਹਨਾਂ ਦੇ ਪਰਦੇ ਢੱਕੇ ਜਾਣ ਔਰ ਇਹ ਹੁਣ ਜਿਹੜਾ ਤੁਸੀਂ ਇਹ ਦੇਖੋ ਇਹ ਅਟਲ ਬਿਹਾਰੀ ਵਾਜਪੇਈ ਦੇ 23 ਸਾਲ ਦਾ ਪੁਰਾਣਾ ਗੱਠਜੋੜ ਐਦਾਂ ਮਿੰਟਾਂ 'ਚ ਤੋੜ ਦਿੱਤਾ ਇਹਨਾਂ ਨੇ ਉਹਨੇ ਜਿਹੜਾ ਜਿਹੜਾ ਕੁਝ ਮਾਣਿਆ ਉਹ ਤਾਂ ਯਾਦ ਨਹੀਂ ਮਸਲਾ ਵਾਰ ਵਾਰ ਸਿਧਾਂਤ ਦਾ ਆ ਜਾਂਦਾ ਕਹਿੰਦੇ ਸਿਧਾਂਤਕ ਤੌਰ ਤੇ ਗੱਠਜੋੜ ਸੀਗਾ ਸਿਧਾਂਤ ਉਹਦੇ ਵਿੱਚ ਕਿਹੜੇ ਸ਼ਾਮਿਲ ਸੀ ਇਹ ਸਵਾਲ ਵੱਖਰਾ ਹੈਗਾ ਮੈਂ ਉਸ ਸਵਾਲ 'ਚ ਨਹੀਂ ਜਾ ਰਿਹਾ ਹੈਗਾ ਪਰ ਕਿਹੜੇ ਕੈਪਟਨ ਦੀ ਮੰਨਣ ਕਿਸਾਨ ਇਹ ਸਵਾਲ ਅਸੀਂ ਰੱਖਿਆ ਸੀਗਾ
ਇਹ ਸਵਾਲ ਤੋਂ ਇਹ ਸਮਝ ਆ ਗਿਆ ਕਿ ਫਿਲਹਾਲ ਕਿਸਾਨ ਜਥੇਬੰਦੀਆਂ ਨੂੰ ਇਹ ਪੋਲੀਟੀਕਲ ਪਾਰਟੀਜ਼ ਭਰੋਸਾ ਨਹੀਂ ਦਿਵਾ ਸਕੀਆਂ ਕਿ ਅਸੀਂ ਉਹਨਾਂ ਲਈ ਕੀ ਕਰਾਂਗੇ ਜਾਂ ਕੀ ਕਰ ਸਕਦੇ ਹਾਂ। ਉਹ ਇਹਨਾਂ ਦੀ ਸੁਣਦੇ ਪਏ ਆ, ਜਦੋਂ ਇਹ ਕਰਨਗੇ ਉਦੋਂ ਉਹਨਾਂ ਨੂੰ ਸਮਝ ਆਏਗਾ ਕਿ ਇਹਨਾਂ ਸਿਆਸੀ ਪਾਰਟੀਆਂ ਨੇ ਕੀਤਾ ਕੀ ਹੈਗਾ। ਪਰ ਕੁੱਲ ਮਿਲਾ ਕੇ ਜਿਹੜਾ 2022 ਦਾ ਇੱਕ ਪਲਾਨ ਤਿਆਰ ਕੀਤਾ ਜਾ ਰਿਹਾ, ਦਿਖਾਇਆ ਵੀ ਜਾ ਰਿਹਾ, ਉਹ ਪੋਲੀਟੀਕਲ ਪਲਾਨ ਹੈ। ਕਿਸਾਨ ਜਥੇਬੰਦੀ ਦੇ ਆਗੂ ਅਸੀਂ ਬੁਲਾਏ ਹੋਏ ਇਸ ਕਰਕੇ ਨਹੀਂ ਆ ਸਕੇ ਕਿ ਉਹਨਾਂ ਦੀਆਂ ਬੈਠਕਾਂ ਚੱਲਦੀਆਂ ਪਈਆਂ, ਅੰਦੋਲਨ ਉਹਨਾਂ ਨੇ ਛੇੜੇ ਹੋਏ ਆ। ਉਹ ਜਦੋਂ ਉਹਨਾਂ ਨੂੰ ਵਕਤ ਮਿਲਿਆ ਉਹਨਾਂ ਨੂੰ ਫਿਰ ਅਸੀਂ ਜ਼ਰੂਰ ਸੱਦਾਂਗੇ। ਪਰ ਉਹ ਵਾਰ ਵਾਰ ਕਹਿ ਰਹੇ ਸਾਡੇ ਮਨ ਦੇ ਵਿੱਚ 2022 ਨਹੀਂ ਹੈਗਾ, ਸਾਡੇ ਮਨ ਦੇ ਵਿੱਚ ਜ਼ਿੰਦਗੀ ਆ, ਸਾਡੇ ਬੱਚਿਆਂ ਦਾ ਭਵਿੱਖ ਹੈ ਅਤੇ ਪੰਜਾਬ ਜਿਹੜਾ ਉਹਦੀ ਲਾਈਫ ਲਾਈਨ ਹੈ ਉਹਨੂੰ ਬਚਾਇਆ ਕਿਵੇਂ ਜਾਵੇ। ਸਾਡੇ ਭਵਿੱਖ ਦੇ ਵਿੱਚ, ਸਾਡੇ ਪਲਾਨ ਦੇ ਵਿੱਚ ਸਿਰਫ ਉਹ ਹੈ। ਹੁਣ ਕਿਸਾਨ ਕਿਹੜੇ ਕੈਪਟਨ ਦੀ ਮੰਨਣਗੇ, ਇਸ ਸਵਾਲ ਦਾ ਜਵਾਬ ਆਪਣਿਆਂ ਵਿੱਚ ਵੱਡਾ। ਜਦੋਂ ਕਿਸਾਨਾਂ ਦੀ ਇਹ ਕੈਪਟਨ ਮੰਨ ਜਾਣਗੇ ਸਾਰੇ, ਉਦੋਂ ਕੈਪਟਨ ਵੀ ਇਹਨਾਂ ਕਿਸਾਨਾਂ ਦੇ ਨਾਲ ਹੋ ਜਾਣਗੇ, ਉਦੋਂ ਕਿਸਾਨ ਵੀ ਇਹਨਾਂ ਨੂੰ ਕੈਪਟਨ ਮੰਨ ਲੈਣਗੇ। ਪਰ ਅੱਜ ਦੀ ਤਰੀਕ ਵਿੱਚ ਕੈਪਟਨ ਵੱਖਰੇ ਹੈ, ਸਿਆਸੀ ਏਜੰਡੇ ਵੱਖਰੇ ਆ, ਕਿਸਾਨ ਵੱਖਰੇ ਆ। ਬਹੁਤ ਧੰਨਵਾਦ।